जस्टिस देख रहे हो तुसी, मैं के पी सिंह टू द पॉइंट विद तुहाडा सब दा स्वागत करदा। आस्ट्रेलिया दे न्यू साउथ वेल्स सूबे दी एक घटना, एक स्कूल दे विच, ग्लेनवुड दे विच स्कूल है, उत्थे घटना वापरती है। दो विद्यार्थी आपस च लड़दे है ते उस दे विचाले कृपान नाल वार कीते जांदे है। उस नूं कृपान कह सकते हो तुसी, छोटी कृपान कह सकते हो, हालांकि उत्थों दी भाषा विच उहनूं नाइफ भी कहा जा रहा है। मैं को उत्थों दीआं मीडिया रिपोर्ट्स भी पईआं सारीआं। इस सारे मामले ते उत्थों दी सरकार ने एक फैसला किया कि कृपान ते पाबंदी लगाई जाती है, तो इस पाबंदी तो बाद सिख भाईचारे दे विच रोस की लहर है। श्री अकाल तख्त साहब के कार्यकारी जथेदार ने सवाल चुकिया तो एस सी पी सी उन्होंने कहा तुहानू कोई कार्रवाई करनी चाहिए है। उत्थों दीआं जथेबंदियां जी आस्ट्रेलिया दीआं, उन्होंने तकीद की है कि तुसीं भी इस मामले बारे सोचो। कई सिख भाईचारे के लोगों ने कहा कि फैसला काली विच लिया गया तो सरकारां तक ये मसला पहुँचना चाहिए। एस सी पी सी के प्रधान जीबी जगीर कौर ने इस पूरे मसले को सरकार के चुकन का दावा किया। सारे सवाल आस्ट्रेलिया च कृपान ते पाबंदी है तो असी एको सवाल पूछांगे, सिखां ने किहड़े सवाल पूछे? पहला सुन लिए इस मुद्दे ते आस्ट्रेलिया दे न्यू साउथ वेल्स दी प्रीमियर उन्होंने की किया, श्री अकाल तख्त साहब जथेदार ने किया की किया, तो एस सी पी सी दे प्रधान ने की किया, तो उस तो अलावा उत्थों जिहड़े सिख भाईचारे दे नुमाइंदे उन्होंने की किया, पहला सुन लिए। A weapon of any description to school in this day and age is appropriate. However, we appreciate symbols or other equivalent gestures may be appropriate. This ban is very premature. This news has came as a shock to the community, and community is very upset. Government should I think give some more breather. They should hold discussion with committee members. Unhe assi chitti likhi hai kal kyunki bayan vi ditta siga Australia vich sada jehda high commissioner hai India da उन्होंने भी चिट्ठी लिखी है, तो नाल ही जिहड़े एक्सटर्नल मिनिस्टर है भारत सरकार दे उन्होंने भी चिट्ठी लिखी है कि इनू इस मत इस मद नू उन्हां नाल उत्थे विचार करन टेकअप लैके इस मसले नू टेकअप किया जाए। मैनू पता लग्या हुणे ही बेहद निंदनयोग यह गल है आस्ट्रेलिया गवर्नमेंट वालों स्कूल के बच्चों नू जिहड़ा कृपान पाउण तों रोकणा। गवर्नमेंट नू समझना चाहिए आस्ट्रेलिया दी नू कि जिहड़ी कृपान है ये साढ़े पांच ककारां दे विच्चों एक ककार है और सिख धर्म दे विच्च इस ककार की जिहड़ी है बहुत वड्डी अहमियत है, पंजे ककारां दी अहमियत है। तो आस्ट्रेलिया सरकार नू अपना फैसला वापस लैना चाहिए है। श्रोमणी गुरुद्वारा प्रबंधक कमेटी जिन्हां भी साडियां पंथ दियां नुमाइंदा संस्थावां जथेबंदियां ने आस्ट्रेलिया दे विच्च रहिंदियां जिहड़ियां साडियां संस्थावां ने जथेबंदियां ने गुरुद्वारा कमेटियां ने उहनां नू असीं इह कहना चाहुंदे हां कि आस्ट्रेलिया गवर्नमेंट ना जिहड़ा राबता कायम करके तो कुरबान की पाबंदी जिहड़ी है तुरंत जिहड़ा वो हटाने का यतन जिहड़ा वो तेज़ किया जाए, तो आस्ट्रेलिया गवर्नमेंट भी जिहड़ी है दोबारा अपने इस फैसले के उत्ते मुड़ विचार करे क्योंकि इहदे नाल दुनिया के सिखां दीआं भावनावां जुड़ियां ने। वड्डा सवाल असीं इस डिबेट दे विच पुछांगे कि आस्ट्रेलिया विच कृपान ते पाबंदी दे फैसले नाल पंथक धिरां अगे चुनौती की है, की चैलेंज है, की है, इस सब नूं समझना जरूरी हैगा। मेहमान साडा मौजूद आ, उहनां दा तारुफ करा रहा, हरचन सिंह बाठ सीनियर एडवोकेट ने, ते तकरीबन 70 तो 75 देशों का यह दौरा कर चुके हैं, तो इन्हों विदेशों के जोड़े नियम है कि है उन्होंने बारे के कानून बारे बहुत चंगी तरह जानकारी इस करके सद्ध है। बाठ साहब थोड़ा बहुत स्वागत है सर। हरदीप सिंह मैंबर ने श्रोमणी गुरुद्वारा प्रबंधक कमेटी के आजाद तौर पर मैंबर है, तो लंबे समय तो यह इन सारे मसलों पर बोलते रहे, तो इस मसले तो राय की हैगी एस सी पी सी नालों वक्री राय है ज एस सी पी सी के नाल इन्हें राय है ज सिख धर्म के सिख भाईचारे के इन ककारा की महत्ता के विचाले कोई होर भी चीज़ सोचने की जरूरत है की है वो इन्होंने समझने की कोशिश करें। हरदीप सिंह जी थोड़ा बहुत स्वागत है सर। अमरिंदर सिंह सबका मैंबर ने एस सी पी सी दे, अमरिंदर सिंह हर दे एस सी पी सी नाल तो वखरेवें हो सकते हैं पर पंथक धिर के विचाले अमरिंदर सिंह हर की राय की रहती वो इन्हें समझने की कोशिश करा कि क्योंकि ये मामला बाहरले मुल्क का तो बाहरले मुल्क के कानून की कहेंदे तो उतों जोड़े सिख सेंटीमेंट्स या धार्मिक भावनाओं को कि समझ आता अमरिंदर सिंह समझने की कोशिश। अमरिंदर सिंह जी थोड़ा बहुत स्वागत है सर। धन्यवाद। रस मनजीत सिंह अक्सर पोलीटिकल एनालिस्ट के तौर पर विचरते हैं पर पॉलिटिक्स के नाल नाल जो समाजिक ताना बाना साडा साड़ी सोशोलॉजी है जी सोशोलॉजिस्ट के तौर पर बैठे उसनों इन्हों तो समझ की कोशिश करा क्योंकि जो बाहरले मुल्क सिख भाईचारा जाता तो उत्थे कहो जी जड़िया
मंगा उन्होंने सामने रखिया जाए किहो जिहियां त्रुटियां उन्होंने अगे आ जाए तो जदों पछाण का मुद्दा इन बना लिया जाए एक घटना तो उदो सवाल पूछने लाजमी हो जाते हैं। इस करके प्रोफेसर मनजीत सिंह सुधिया, प्रोफेसर मनजीत सिंह तुहाडा बहुत स्वागत है सर। बहुत बहुत धन्यवाद। सब तो पहला सवाल प्रोफेसर मनजीत सिंह मैं तुहानू करना चाहुंदा सीगा पर मैं चाहुंदा पहला हरदीप सिंह हरां दी राय लै लां, उस तो बाद मैं तुहाडे कोल आऊंगा। हरदीप सिंह जी, सर इस पूरे मुद्दे नूं एक स्कूल दे विच वापरी घटना नूं पूरी सिख कौम दे नाल जोड़ के क्यों देखा जा रहा है? हरदीप सिंह देखो जिथों तक ये घटना है वह मनभागी है कि एक सिख जिहड़ा हैगा बच्चा वो जे गुर बतौर गुरसिख जे कृपान धारण की हुई है तो वह जो जिम्मेवारियां बतौर सिख साडियां बनदियां ने अज जदों असीं ग्लोबल परिपेख दे विच अपने आप नूं रखदे हाँ तो उन्हां दा अहसास भी सानूं नाल नाल होना चाहिए। लेकिन एक गल है कि वह अगर एक घटना है एक इंडिविजुअल नाल संबंधित है उस नूं पूरी कौम दे नाल नहीं जोड़िया जा सकता। कृपान जिहड़ा है वह सिख दे पंज ककारां दा और सिख दी जिहड़ियां निशानियां ने उस दे नाल संबंधित है और इस दे बाबत असीं अगर विद इन इंडिया कहीए तो बकायदा तौर पर एक पूरी जदोजहद रही है। हालांकि समय समय से जेकर कोई गैर जिम्मेवाराना घटना होंदियां ने तो उस दे नाल किते ना किते नुकसान जरूर पहुंचता है और वक् वक् मुल्क अपने कानूनों अनुसार जो है या अपनी उतों दियां लोड़ां अनुसार कई बार कोई फैसले लेंदे ने। लेकिन मैं समझदा कि जिहड़ी उत्थे स्कूल विच घटना हुई है वो एक इंडिविजुअल नाल संबंधित है उस पूरी कौम नाल ते पूरी कौम दे जो सेंटीमेंट जुड़े हुए ने कृपान दे नाल उस दे नाल अटैच करके नहीं वेख्या जाना चाहिए और ऑस्ट्रेलियन गवर्नमेंट नूं बकायदा तौर पर अपने इस फैसले दे उत्ते मुड़ गौर करनी चाहिए है। और मैं समझदा सारिया ही सिख संस्थावां वैदर इंडिया दे विच ने SCPC है या अब्रॉड किते भी हैगियां ने उन्हां सब दी इक्को ही इहो ही राय बणेगी। ठीक ठीक अमरिंदर सिंह जी, ये सर पूरा मामला बुलिंग का दसया जा रहा है जो तो यह जी घटना होंगी है तो सर उदों जिहड़ा वो बच्चा जिहड़े 14 साल की जिंदी उम्र दसी जा रही है उसके मन उत्ते की गुजरती होगी सर? सवाल उनका भी है नाल क्योंकि सवाल कला सिख भाईचारे का नहीं है सवाल कानून नाल भी जुड़िया हुआ। अमरिंदर सिंह जी देखो KP जी कृपान का जिहड़ा मसला ये आस्ट्रेलिया दे विच सामने आया है इस तो पहला भी होर देशों दे विच भी बहुत सारी जिहड़ी डिस्क्रिमिनेशन सिखां नूं फेस करनी पैंदी आ सामने आई है। फ्रांस दे विच भी पहलां दस्तार दे उपर बैन लग्या सो ये ज्यों ज्यों असीं बाहर अपना प्रोपोगेट कर रहे हैं सिख बाहर फैल रहा है तो उहदे उसे रफ्तार दे नाल असीं अपने जिहड़े साडे रौ रीतां हैगियां असीं स्प्रैड नहीं कर पा रहे असीं उहनां नूं एजुकेट नहीं कर पा रहे। तो दूजी गल है मैं समझांगा कि थोड़ा इहदे च रेसिज़म दा एंगल भी हैगा कि जिहड़े बाहरले बच्चे हैगे या बाहरले लोक हैगे आ उह सिखां नूं देख के थोड़ा रेसिस्ट हो के या कोई टिप्पणियां ऐसियां कर जांदे हैं तो वड्डे बंदे थोड़ा सबर कर लैंदे आ बच्चा छोटा है तो छोटे बच्चे दे उपर जदों कोई ऐसी टिप्पणी की गई तो उन्हें रिएक्ट कर दिता वो गल ठीक है बई ये मंदभागी गल हैगी है कि बई ये नहीं होना चाहिए। लेकिन इसका दूसरा रुख यह है कि बई रेसिज़म का एंगल भी ये है तो चंगा होंदा कि आस्ट्रेलियन गवर्नमेंट जिहड़ी है इहनूं दोनों पक्षां तों देख के कोई निर्णय कर दी तो उन्होंने सिर्फ एक पास छड़ो कि एक छोटे बच्चे की अग्रेशन नूं देख के पूरी सिख कम्युनिटी नूं जिहड़ा टारगेट किया ये नहीं होना चाहिए। तो जिवें जथेदार साहब ने कहा कि बई सारिया संस्थावां नूं ते हरेक सिख नूं अगे हो के जिहड़ी अपनी आवाज उत्थे बुलंद करके इसनूं रेक्टिफाई करवाउण दा उपराला करना चाहिए है। जी ठीक है प्रोफेसर मनजीत सिंह, सर इसनूं समाजिक तौर पर सानूं इस पर चर्चा करनी चाहिए है धार्मिक तौर पर करनी चाहिए है जां सियासी तौर पर इसनूं चर्चा नूं अगे वधाउणा चाहिए? प्रोफेसर मनजीत सिंह देखो देखो सारिया चीज़ा रलिया हुई इहनूं अलग अलग नहीं कर सकते। सब तो पहली गल तो यह है कि कोई भी धर्म जिहड़ा उहदे च तर्क नहीं चलता उहदियां मन्नतां हैगियां जे पंज ककार है तो है। सवाल यह हुंदा है कि जदों जिवें जिवें समाज बदलदा आ ते जिहड़े धर्म बिल्कुल कट्टड़ हो जांदे आ उह समाज दे नाल अपने आप नूं अडैप्ट नहीं करदे उह फिर लोक हौली हौली उहदे तों परां हो जांदे आ उह चलदे नहीं उह फैलदे भी नहीं हैगे। इस गल नूं सानूं रखणा चाहीदा। देखो इहदे च इह है कि इहदा परपज जिहड़ा ओरिजिनल इह हैगा कि असीं किसे दे भी अन्याय दे विरुद्ध सानूं सशक्त कीता गया कि किसे अपने नाल धक्का होवे जां किसे नाल होवे उहदे विरुद्ध लड़ना इह इहदा मतलब हैगा। हुण सवाल यह है कि जिहड़ा छोटा बच्चा है
ਜਿੱਡਾ ਵੱਡਾ ਉਹਨੂੰ ਆਪਾਂ ਜੇ ਹਥਿਆਰ ਦੇ ਦਿਆਂਗੇ, ਜੇ ਉਸ ਨੂੰ ਸਾਂਭਣ ਦੇ ਅਜੇ ਉਹ ਕਾਬਿਲ ਨਹੀਂ ਆ, ਉਹਦੀ ਇੰਪੋਰਟੈਂਸ ਨਹੀਂ ਸਮਝਦਾ, ਤੇ ਓਡਾ ਹਥਿਆਰ ਨਾ ਦੋ। ਸਿੰਬਲ ਤੇ ਰੱਖੋ ਤੁਸੀਂ। ਸਾਡੇ ਪਿੰਡਾਂ ਦੇ ਵਿੱਚ ਮੈਨੂੰ ਦੇਖਣ ਨੂੰ ਮਿਲਿਆ ਕਿ ਕੰਘੇ ਵਿੱਚ ਵੀ, ਕੰਘੇ ਵਿੱਚ ਛੋਟੀ ਜਿਹੀ ਤਲਵਾਰ, ਇੱਕ ਪਾਸੇ ਤਲਵਾਰ ਇੱਕ ਪਾਸੇ ਖੰਡਾ ਲਾ ਕੇ ਕੰਘੇ 'ਚ ਰੱਖਦੇ ਸੀ, ਉਹ ਵੀ ਸਿੰਬਲ ਹੈਗਾ ਆ। ਕੋਈ ਸਾਈਜ਼ ਤੇ ਜ਼ਰੂਰੀ ਨਹੀਂ ਕਿ ਏਡਾ ਸਾਈਜ਼, ਆਪਾਂ ਇਹ ਥੋੜ੍ਹੀ ਆ ਕਿ ਮੈਂ ਸਰ ਤੁਹਾਡੇ ਇਸ ਸਵਾਲ ਨੂੰ ਐਡਰੈਸ ਜ਼ਰੂਰ ਕਰਾਉਣਾ ਚਾਹੁੰਦਾ ਇਸ ਡਿਬੇਟ ਦੇ ਵਿੱਚ, ਪਰ ਜਿਹੜਾ ਸਵਾਲ ਤੁਸੀਂ ਇੱਕ ਸਰ ਕੱਟੜਪੁਣੇ ਵਾਲਾ ਚੱਕਤਾ ਹੈ, ਤੁਹਾਨੂੰ ਲੱਗਦਾ ਕਿ ਇਸ ਧਰਮ ਦੇ ਵਿੱਚ, ਇਸ ਭਾਈਚਾਰੇ ਦੇ ਵਿੱਚ ਕੱਟੜਪੁਣਾ ਹੈਗਾ? ਦੇਖੋ ਜੇ ਆਪਾਂ ਜਿੱਦ ਕਰਾਂਗੇ, ਮੈਂ ਉਹੀ ਗੱਲ ਕਹਿਣ ਲੱਗਾ ਸੀਗਾ। ਸਿਮਰਜੀਤ ਸਿੰਘ ਮਾਨ ਜਿਹੜੇ ਆ, ਉਹਨਾਂ ਨੇ ਦੇਖੋ ਕਿਉਂ ਨੀ ਪਾਰਲੀਮੈਂਟ ਚ ਗਏ ਸੀਗੇ, ਪੂਰੀ ਕਿਰਪਾਨ ਅੰਦਰ ਲੈ ਕੇ ਜਾਣੀ ਆ। ਬਈ ਇਸ ਤਰੀਕੇ ਨਾਲ ਆਪਾਂ ਜਦੋਂ ਕਰਾਂਗੇ ਤੇ ਅਸੀਂ ਕਿਸੇ ਸਿਸਟਮ ਦੇ ਵਿੱਚ ਰਹਿਣ, ਆਪਾਂ ਆਪਣੇ ਆਪ ਨੂੰ ਬਿਲਕੁਲ ਅਲੱਗ ਥਲੱਗ ਕਰ ਲਾਂਗੇ। ਸਾਨੂੰ ਇਹ ਤੁਹਾਨੂੰ ਇੱਥੇ ਨਹੀਂ ਆ ਗੱਲ, ਤੁਸੀਂ ਦੇਖੋ ਥੋੜ੍ਹਾ ਜਿਹਾ ਮੈਂ ਜ਼ਿਆਦਾ ਟਾਈਮ ਲੈ ਰਿਹਾ, ਹੋਰਨਾਂ ਨੇ ਵੀ ਬੋਲਣਾ ਹੋਣਾ। ਬੁਰਕੇ ਦਾ ਸਵਾਲ ਕੀ ਆ ਫਰਾਂਸ ਦੇ ਵਿੱਚ? ਆਹ ਹੀ ਆ ਨਾ ਕਿ ਜਿਹੜੀਆਂ ਔਰਤਾਂ ਉਹਨਾਂ ਨੇ ਸਕੂਲ 'ਚ ਜਾਣਾ ਕਿ ਨਹੀਂ ਜਾਣਾ, ਜਿਹੜੇ ਮੁਸਲਮਾਨ ਸਾਡਾ ਭਾਈਚਾਰਾ ਹੈ ਉਹ ਕਹਿੰਦੇ ਕਿ ਸਾਡਾ ਇਹ ਧਾਰਮਿਕ ਤੌਰ 'ਤੇ ਬੁਰਕਾ ਅਸੀਂ ਪਾਉਣਾ ਸਾਨੂੰ ਜ਼ਰੂਰੀ ਹੈਗਾ, ਇਸ ਕਰਕੇ ਤੁਸੀਂ ਕੌਣ ਹੁੰਦੇ ਆ ਕਿ ਇਹਨਾਂ ਨੂੰ ਮੂੰਹ ਨੰਗੇ ਕਰਕੇ ਇੱਥੇ ਤੋਰਨ ਵਾਲੇ? ਇਹ ਸਵਾਲ ਸਾਰੇ ਧਰਮਾਂ ਸਾਹਮਣੇ ਆਉਂਦੇ ਆ, ਪਰ ਸਾਨੂੰ ਉਹਨਾਂ ਨੂੰ ਐਡਰੈਸ ਕਰਨਾ ਚਾਹੀਦਾ, ਟਾਈਮ ਟੂ ਟਾਈਮ ਐਡਰੈਸ ਕਰਨਾ ਚਾਹੀਦਾ। ਜੇ ਛੋਟੇ ਬੱਚੇ ਆ ਤੇ ਕਿਰਪਾਨ ਛੋਟੀ ਦੇ ਦਿਓ, ਜੇ ਵੱਡੇ ਬੱਚੇ ਆ ਜਦੋਂ ਸਾਂਭਣ ਜੋਗੇ ਹੈਗੇ ਆ, ਜਦੋਂ ਉਹਨਾਂ ਨੂੰ ਅਕਲਿਆਂ ਨਾਲ ਟ੍ਰੇਨਿੰਗ ਦਿਓ। ਨਾਲੇ ਇੱਕ ਲਾਸਟ ਗੱਲ ਮੈਂ ਬਹੁਤ ਜ਼ਰੂਰੀ ਕਹਿਣੀ ਆ, ਕੇ ਪੀ ਸਿੰਘ ਜੀ ਸਿੱਖ ਕੌਣ ਆ, ਇਹ ਕੌਣ ਡਿਫਾਈਨ ਕਰੂਗਾ? ਅਕਾਲ ਤਖ਼ਤ ਦੇ ਜਥੇਦਾਰ ਬੀਬੀ ਜਗੀਰ ਕੌਰ ਜਾਂ ਤੁਸੀਂ ਜਾਂ ਮੈਂ? ਸਿੱਖ ਹੋ ਵੈ ਜਿਹਦਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਆਸਥਾ ਆ। ਇਹ ਜ਼ਰੂਰੀ ਨਹੀਂ ਹੈ ਕਿ ਸਾਰੇ ਸਿੱਖ ਜਿਹੜੇ ਪੰਜ ਕਕਾਰ ਵਾਲੇ ਹੀ ਸਿੱਖ ਹੈਗੇ, ਜਿਹਨਾਂ ਦੇ ਕੋਲ ਨਹੀਂ ਵੀ ਕਕਾਰ, ਉਹ ਵੀ ਬਹੁਤ ਹੀ ਪ੍ਰਣਾਏ ਹੋਏ ਸਿੱਖ ਆ। ਔਰ ਪੰਜ ਕਕਾਰਾਂ ਨਾਲੋਂ ਵੀ ਕਈ ਵਾਰੀ ਚਾਰ ਕਦਮ ਅੱਗੇ ਜਿਹਨਾਂ ਦੇ ਕੋਲ ਕਕਾਰ ਹੈ, ਉਹਨਾਂ ਨਾਲ ਵੀ ਚਾਰ ਕਦਮ ਅੱਗੇ ਕੁਰਬਾਨੀਆਂ ਦਿੰਦੇ ਆ ਸਿੱਖ ਵਿਚਾਰ ਲਈ, ਸਿੱਖ ਫਲਸਫੇ ਲਈ, ਸਿੱਖ ਰਸਤੇ ਲਈ। ਇਸ ਲਈ ਮੇਰਾ ਖਿਆਲ ਉਹ ਸਾਰੀਆਂ ਚੀਜ਼ਾਂ ਨੂੰ ਸਾਨੂੰ ਐਡਰੈਸ ਕਰਨ ਦੀ ਲੋੜ ਹੈਗੀ। ਠੀਕ ਹੈ, ਮੈਂ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ, ਕਾਨੂੰਨੀ ਪਹਿਲੂ ਵੀ ਜਾਣਨਾ ਜ਼ਰੂਰੀ ਹੈਗਾ। ਹਰਚੰਦ ਸਿੰਘ ਬਾਠ ਸਾਡੇ ਨਾਲ ਮੌਜੂਦ ਰਹਿਣ ਕੇ ਵਾਪਸ ਆ ਕੇ ਉਹਨਾਂ ਤੋਂ ਇਹ ਸਵਾਲ ਜ਼ਰੂਰ ਹੋਊਗਾ, ਕਾਨੂੰਨੀ ਤੌਰ 'ਤੇ ਇਸ ਨੁਕਤੇ ਨੂੰ ਕਿਵੇਂ ਸਮਝਿਆ ਜਾਵੇ, ਧਾਰਮਿਕ ਤੌਰ 'ਤੇ ਇਸ ਨੁਕਤੇ ਨੂੰ ਅਸੀਂ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ, ਪੋਲੀਟੀਕਲ ਤੌਰ 'ਤੇ, ਸਮਾਜਿਕ ਤੌਰ 'ਤੇ ਵੀ ਸਮਝਣ ਦੀ ਕੋਸ਼ਿਸ਼ ਕਰ ਰਹੇ ਹਾਂ। ਵਾਪਸ ਆ ਰਹੇ ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਅਸੀਂ ਵੱਡਾ ਸਵਾਲ ਇੱਕੋ ਪੁੱਛ ਰਹੇ ਹਾਂ, ਆਸਟ੍ਰੇਲੀਆ 'ਚ ਕਿਰਪਾਨ 'ਤੇ ਪਾਬੰਦੀ ਦੇ ਫੈਸਲਿਆਂ ਪੰਥਕ ਧਿਰਾਂ ਅੱਗੇ ਚੁਣੌਤੀ ਕੀ ਹੈਗੀ ਆ? ਬਾਠ ਸਾਹਿਬ ਸਾਡੇ ਨਾਲ ਮੌਜੂਦ ਹੈਗੇ। ਬਾਠ ਸਾਹਿਬ, ਜਿਹੜੇ ਉੱਥੋਂ ਦੇ ਐਜੂਕੇਸ਼ਨ ਮਿਨਿਸਟਰ ਆ ਸਾਰਾ ਮਿਚਲ, ਉਹ ਜਦੋਂ ਇਹ ਸਾਰਾ ਬਿਆਨ ਜਾਰੀ ਕਰਦੇ ਅਤੇ ਉਸਦੇ ਨਾਲ ਅੱਗੇ ਇਹ ਵੀ ਲਿਖਿਆ ਜਾ ਰਿਹਾ ਉਹਨਾਂ ਮੀਡੀਆ ਰਿਪੋਰਟਸ ਵਿੱਚ ਵੀ ਰਿਵਿਊ ਵੀ ਕੀਤਾ ਜਾ ਰਿਹਾ, ਸਰ ਇਸ ਨੂੰ ਇਸ ਪੂਰੇ ਮਾਮਲੇ ਨੂੰ ਜੇ ਕਾਨੂੰਨੀ ਨੁਕਤੇ ਨਾਲ ਮੈਂ ਸਮਝਣਾ ਹੋਵੇ ਬਾਠ ਸਾਹਿਬ, ਇਸ ਨੂੰ ਰਿਲੀਜੀਅਸ ਡਿਸਕ੍ਰਿਮੀਨੇਸ਼ਨ ਨਾਲ ਜੋੜਿਆ ਜਾ ਸਕਦਾ ਜਾਂ ਨਹੀਂ? ਬਾਠ ਸਾਹਿਬ ਕੇਪੀ ਸਿੰਘ ਜੀ, ਜਿੱਥੋਂ ਤੱਕ ਇਹ ਕਾਨੂੰਨੀ ਪਹਿਲੂ ਆ ਉਹ ਵੀ ਆਸਟ੍ਰੇਲੀਆ ਦਾ, ਉਸ ਗੱਲ ਤੇ ਜਾਣ ਤੋਂ ਪਹਿਲਾਂ ਮੈਂ ਜ਼ਰੂਰ ਇਹਦੀ ਥੋੜ੍ਹੀ ਜਿਹੀ ਬੈਕਗ੍ਰਾਉਂਡ ਤੇ ਜਾਣਾ ਚਾਹੂੰਗਾ। ਸਭ ਤੋਂ ਪਹਿਲਾਂ ਜਿਹੜਾ ਹੈ ਸਿੱਖ ਧਰਮ ਦੇ ਵਿੱਚ, ਸਿੱਖ ਜਿਹੜੀ ਸੰਸਥਾ ਮਜ਼ਹਬ ਦੇ ਵਿੱਚ, ਸਭ ਤੋਂ ਪਹਿਲਾਂ ਜਿਹੜਾ ਕਿਰਪਾਨ ਦਾ ਜ਼ਿਕਰ ਹੈ ਉਹ ਉਸ ਵੇਲੇ ਆਉਂਦਾ ਹੈ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਮੀਰੀ ਤੇ ਪੀਰੀ ਦੀਆਂ ਦੋ ਤਲਵਾਰਾਂ ਬਾਬਾ ਬੁੱਢਾ ਜੀ ਨੇ ਜਿਹੜੀਆਂ ਉਹਨਾਂ ਦੇ ਪਵਾਈਆਂ ਸੀ। ਉਸ ਵੇਲੇ ਉਹ ਹਾਲਤ ਸੀ ਜਦੋਂ ਜਿਹੜਾ ਹੈ ਸਿੱਖ ਧਰਮ ਦੇ ਵਿੱਚ ਗੁਰੂ ਗੋਬਿੰਦ ਸਿੰਘ ਨੇ ਤਾਂ ਬਹੁਤ ਬਾਅਦ ਦੇ ਵਿੱਚ ਲਿਆਂਦਾ 1699 ਦੇ ਵਿੱਚ, ਪਰ ਬਈ ਇਹ ਜਿਹੜੀ ਸੀ ਉਸ ਤੋਂ ਪਹਿਲਾਂ ਹੀ ਸ਼ੁਰੂ ਹੋ ਗਿਆ ਸੀ। ਉਸ ਵੇਲੇ ਜਦੋਂ ਕਿ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਕੀਤੀ ਗਈ, ਬਹੁਤ ਜ਼ੁਲਮ ਕਰਕੇ ਕੀਤਾ ਗਿਆ, ਤਾਂ ਉਸ ਵੇਲੇ ਜਦੋਂ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਜਿਹੜੀ ਹੈ ਉਹ ਜ਼ਿੰਮੇਵਾਰੀ ਲਈ, ਉਹਨਾਂ ਨੂੰ ਜਿਹੜਾ ਗੁਰਗੱਦੀ ਦਿੱਤੀ ਗਈ, ਤਾਂ ਉਸ ਵੇਲੇ ਸਮਝਿਆ ਗਿਆ ਕਿ ਹੁਣ ਇਕੱਲੀ ਜਿਹੜੀ ਹੈ ਉਹ ਸਿਰਫ ਭਗਤੀ ਦੇ ਨਾਲ ਹੀ ਨਹੀਂ ਚੱਲਣਾ, ਹੁਣ ਸ਼ਕਤੀ ਦਾ ਵੀ ਜਿਹੜਾ ਵਾ ਉਹ ਚੱਲਣਾ, ਜ਼ੁਲਮ ਦੇ ਖਿਲਾਫ ਹਥਿਆਰ ਉਠਾਉਣਾ ਵੀ ਹੁਣ ਬਣਦਾ। ਤਾਂ ਉਸ ਵੇਲੇ ਜਿਹੜੀ ਸਭ ਤੋਂ ਪਹਿਲਾਂ ਜਿਹੜੀਆਂ ਮੀਰੀ ਔਰ ਪੀਰੀ ਦੀ ਤਲਵਾਰ ਜਦੋਂ ਇਕੱਠੀ ਉਸ ਵੇਲੇ ਉਸ ਬੈਕਗ੍ਰਾਉਂਡ ਦੇ ਵਿੱਚ ਸ਼ੁਰੂ ਹੋਇਆ। ਉਸ ਤੋਂ ਬਾਅਦ ਜਿਹੜਾ ਵਾ ਜਦੋਂ ਸਿੱਖ ਪੰਥ ਦੇ ਵਿੱਚ ਜਿਹੜਾ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤ ਛਕਾਇਆ ਤੇ ਇੱਕ ਜ਼ਰੂਰੀ ਜਿਹੜਾ ਹਿੱਸਾ ਵਾ ਉਹ ਸਿੱਖ ਧਰਮ ਦਾ, ਬਾਕੀ ਕਕਾਰ ਦੇ ਵਿੱਚੋਂ ਇੱਕ ਕਿਰਪਾਨ ਵੀ ਸੀ। ਹੁਣ ਸਵਾਲ ਇਹ ਹੈ ਕਿ ਜਦੋਂ ਇੰਡੀਆ ਦੇ ਵਿੱਚ ਸਭ ਤੋਂ ਪਹਿਲਾਂ ਡਿਸਕਸ਼ਨ ਹੁੰਦੀ ਹੈ, ਕੁਛ ਥੋੜੀਆਂ ਬਹੁਤੀਆਂ ਗੱਲਾਂ ਜਿਹੜੀਆਂ ਉਹ ਅੰਗਰੇਜ਼ਾਂ ਦੇ ਵੇਲੇ ਜਦੋਂ ਸਾਡੇ ਫੌਜੀ ਸੀ ਭਰਤੀ ਕਰਦੇ ਸੀ, ਬਹੁਤ ਵੱਡੀ ਲੋੜ ਸੀ ਅੰਗਰੇਜ਼ਾਂ ਦੀ ਕਿ ਸਿੱਖ ਫੌਜ ਤੋਂ ਬਿਨਾਂ, ਸਿੱਖ ਜਿਹੜੇ ਬਹਾਦਰ ਸੀ ਉਹਨਾਂ ਤੋਂ ਬਿਨਾਂ ਨਾ ਫਸਟ ਵਰਲਡ ਵਾਰ ਦੇ ਵਿੱਚ ਨਾ ਹੀ ਦੂਜੀ ਸੰਸਾਰ ਜੰਗ ਦੇ ਵਿੱਚ ਉਹਨਾਂ ਦਾ ਕੁਛ ਬਣ ਸਕਦਾ ਸੀ, ਤੇ ਉਦੋਂ ਵੀ ਥੋੜੇ ਬਹੁਤ ਆਇਆ ਤੇ ਉਹਨਾਂ ਨੇ ਸਮਝਿਆ। ਹਾਂ, ਹੁਣ ਜਿੱਥੋਂ ਤੱਕ ਤੁਹਾਡਾ ਇਸ਼ੂ ਹੈ, ਇਹ ਜਿਹੜਾ ਪ੍ਰੋਫੈਸਰ ਸਾਹਿਬ ਨੇ ਇਹਨੂੰ ਡੀਲ ਕੀਤਾ ਹੈ ਕਿ ਜਦੋਂ ਸਿਮਰਨਜੀਤ ਸਿੰਘ ਮਾਨ ਜਿੱਤਿਆ ਤਾਂ ਉਸ ਵੇਲੇ ਵੀ ਕਿਰਪਾਨ ਦਾ ਇਸ਼ੂ ਸੀ, ਹੁਣ ਉਸ ਵੇਲੇ ਵੀ ਸਾਡੀਆਂ ਸਿੱਖ ਸੰਸਥਾਵਾਂ
ਇਹ ਡਿਫਾਈਨ ਨਹੀਂ ਕਰ ਸਕਦੀਆਂ ਕਿ ਹਾਂ ਕਿਹੜੀ ਕਿਰਪਾਨ, ਵੱਡੀ ਕਿਰਪਾਨ, ਛੋਟੀ ਕਿਰਪਾਨ, ਜਾਂ ਇਹਨਾਂ ਨੇ ਕਹਿ ਦਿੱਤਾ ਕਿ ਜਿਹੜੀ ਗੰਗੇ ਦੇ ਉੱਤੇ ਵੀ ਕਿਰਪਾਨ ਲਾਉਂਦੇ ਆ ਇੱਕ ਸਿੰਬੋਲਿਕ ਤੌਰ ਦੇ ਉੱਤੇ ਕਿਹੜੀ, ਇਹ ਅਜੇ ਡਿਫਾਈਨ ਨਹੀਂ ਹੋਇਆ। ਹੁਣ ਜਿੱਥੋਂ ਤੱਕ ਆਸਟ੍ਰੇਲੀਆ ਦੇ ਵਿੱਚ ਘਟਨਾ ਹੋਈ ਆ, ਆਸਟ੍ਰੇਲੀਆ ਦੇ ਵਿੱਚ ਜਿਹੜੀ ਕੇਪੀ ਸਿੰਘ ਦੀ ਘਟਨਾ ਹੋਈ ਆ, ਇਹ ਜ਼ਰੂਰ ਆ, ਮੈਂ ਐਪਰੀਸ਼ੀਏਟ ਕਰਦਾ ਹਰਦੀਪ ਸਿੰਘ ਹੁਣਾਂ ਨੇ ਵੀ ਬੜੀ ਵਧੀਆ ਗੱਲ ਕੀਤੀ ਆ ਕਿ ਇੱਕ ਬਹੁਤ ਜ਼ਿੰਮੇਵਾਰੀ ਵਾਲਾ ਇਸ਼ੂ ਆ। ਹੁਣ ਕੀ 14 ਸਾਲ ਦਾ ਬੱਚਾ ਜਾਂ 15 ਸਾਲ ਦਾ ਬੱਚਾ ਕੀ ਜਿਹੜਾ ਉਹ ਜ਼ਿੰਮੇਵਾਰੀ ਸਮਝਦਾ ਕਿ ਇਹ ਜਿਹੜਾ ਸਾਡਾ ਕਿਰਪਾਨ ਦਾ ਸਿੰਬਲ ਹੈ, ਜੋੜ ਕੇ ਦੇਖਿਆ ਜਾਣਾ ਚਾਹੀਦਾ ਜਾਂ ਨਹੀਂ, ਰੇਸਿਜ਼ਮ ਨਾਲ ਜੋੜ ਕੇ ਦੇਖਿਆ ਜਾਣਾ ਚਾਹੀਦਾ ਕਿ ਨਹੀਂ ਚਾਹੀਦਾ? ਬਾਠ ਸਾਹਿਬ ਉੱਤੇ ਗੱਲ ਤੇ ਆ ਰਹੇ ਹਾਂ ਜੀ, ਜਿਹੜਾ ਉਹਨਾਂ ਨੇ ਆਹ ਘਟਨਾ ਹੋਈ ਹੈ ਜਦੋਂ ਆਸਟ੍ਰੇਲੀਆ ਦੇ ਵਿੱਚ, ਤਾਂ ਉਸ ਤੋਂ ਬਾਅਦ ਜਿਹੜਾ ਉਹਨਾਂ ਨੇ ਕਿਹਾ ਕਿ ਅਸੀਂ ਇਨਟਰਮ ਤੌਰ ਤੇ ਇਹਦੀ ਪਾਬੰਦੀ ਲਾਉਂਦੇ ਹਾਂ, ਇਸ ਤੋਂ ਬਾਅਦ ਜਿਹੜਾ ਵਾ ਲੈਜਿਸਲੇਸ਼ਨ ਇਹਦੇ ਤੇ ਬਣੇਗੀ, ਕਾਨੂੰਨ ਇਹਦੇ ਤੇ ਬਣੇਗਾ, ਕਾਨੂੰਨ ਬਣਨ ਤੋਂ ਬਾਅਦ ਜਿਹੜਾ ਵਾ ਉਹਦੀ ਲੰਮੇ ਤੌਰ ਤੇ ਆਸਟ੍ਰੇਲੀਆ ਦੇ ਵਿੱਚ ਜਿਵੇਂ ਇੱਕ ਉਹਨਾਂ ਦੀ ਹਿਸਟਰੀ ਹੈ ਕਿ ਬਹੁਤ ਕੰਸਲਟੇਸ਼ਨ ਹੁੰਦੀਆਂ ਨੇ, ਜਿਹੜੇ ਫੇਥ ਨੇ ਉਹ ਸਾਰਾ ਉਹਦੀ ਬੈਕਗਰਾਉਂਡ ਦੇਖੀ ਜਾਂਦੀ ਹੈ, ਸਿੱਖ ਸੰਸਥਾਵਾਂ ਜਿਹੜੀਆਂ ਉੱਥੇ ਨੇ ਉਹਨਾਂ ਦੇ ਨਾਲ ਤਾਲਮੇਲ ਕਰਕੇ ਇਹ ਸਾਰਾ ਕੁਝ ਜਿਹੜਾ ਵਾ ਉਹ ਕਰਦਾ। ਇਹਦੇ ਤੇ ਕੋਈ ਪਰਮਾਨੈਂਟ ਪਾਬੰਦੀ ਨਹੀਂ ਹੈ, ਸਿਰਫ ਉਹਨਾਂ ਨੇ ਅੰਤਰਮ ਤੌਰ ਦੇ ਉੱਤੇ ਜੋ ਘਟਨਾ ਵਾਪਰੀ ਇੱਕ ਕੰਟਰੋਲ। ਬਾਠ ਸਾਹਿਬ ਠੀਕ ਕਹਿ ਰਹੇ ਹੋਗੇ ਤੁਸੀਂ, ਸਵਾਲ ਇਹ ਸਿੱਖ ਜਲਦੀ ਗੁੱਸੇ 'ਚ ਆ ਗਏ ਜਾਂ ਇਹਨਾਂ ਨੂੰ ਪਤਾ ਲੱਗ ਗਿਆ ਕਿ ਹੋ ਸਕਦਾ ਇਹੋ ਜਿਹੀ ਮਾਦਾ ਜਿਹੜੀ ਹਟਾਈ ਨਾ ਜਾਵੇ, ਪਰਮਾਨੈਂਟ ਉੱਥੇ ਲਾ ਦਿੱਤੀ ਜਾਵੇ ਫਿਰ? ਪਬਲਿਕ ਸਥਾਵਾਂ ਦੇ ਵਿੱਚ ਦਸਤਾਰ ਦਾ ਇਸ਼ੂ ਵੀ ਜਿਹੜਾ ਫਰਾਂਸ ਦੇ ਵਿੱਚ ਉੱਠਿਆ, ਸਾਡੇ ਗੁਆਂਢੀ ਮੁਲਕ ਜਿਹੜਾ ਸ਼੍ਰੀਲੰਕਾ ਵਾ ਉੱਥੇ ਵੀ ਜਦੋਂ ਕੁਝ ਜਿਹੜੀਆਂ ਘਟਨਾਵਾਂ ਇਹੋ ਜਿਹੀਆਂ ਹੋਈਆਂ ਟੈਰਰਿਜ਼ਮ ਦੀਆਂ, ਉਹਨਾਂ ਵੀ ਕਹਿਤਾ ਕਿ ਜਿਹੜਾ ਬੁਰਕਾ ਹੈ ਉਹ ਔਰਤਾਂ ਨੂੰ ਪਾਉਣਾ ਪਬਲਿਕ ਪਲੇਸਿਸ ਦੇ ਉੱਤੇ ਮਨਾ ਹੀ ਆ, ਫੋਟੋ ਦੀ ਆਈਡੀ ਵਗੈਰਾ ਤੇ ਲਾਉਣੀ ਆ, ਤੇ ਉਹਦੇ ਵਿੱਚ ਵੀ ਜਿਹੜਾ ਵਾ ਪੂਰਾ ਤੁਹਾਡਾ ਚਿਹਰਾ ਵਾ ਉਹ ਚਾਹੀਦਾ। ਇਹੋ ਜਿਹੇ ਇਸ਼ੂ ਵੀ ਜਿਹੜੇ ਬਾਕੀ ਮਜ਼ਹਬਾਂ ਦੇ ਜਿਹੜੇ ਇਸ਼ੂ ਵੀ ਹੈ ਉਹ ਵੀ ਆਸਟ੍ਰੇਲੀਆ ਦੇ ਵਿੱਚ ਉਹਨਾਂ ਤੇ ਵੀ ਡਿਬੇਟ ਜਿਹੜੀ ਚੱਲ ਰਹੀ ਹੈ, ਪਰ ਸਾਡੀ ਵੀ ਜਿਹੜੀ ਆ ਸਿੱਖ ਸੰਸਥਾਵਾਂ ਨੇ ਸਾਨੂੰ ਵੀ ਜਿਹੜਾ ਵਾ ਕੁਝ ਨਾ ਕੁਝ ਉਹਦੀ ਰਹਿਨਮਾਈ ਜਿਹੜੀ ਆ ਉਹ ਦੇਣੀ ਚਾਹੀਦੀ। ਦੇਖੋ ਜਦੋਂ ਅਸੀਂ ਜਿਹੜਾ ਵਾ ਜਿਹੜਾ ਵਾ ਉਹ ਅਸੀਂ ਕਰਾਂਗੇ ਜਾਂ ਜਿੱਥੇ ਲੱਗੇਗਾ ਸਾਨੂੰ ਕਿ ਇੱਥੇ ਠੀਕ ਹੈ ਉੱਥੇ ਤਾਂ ਅਸੀਂ ਜਿਹੜੀ ਆ ਉਹ ਕਵਾਂਗੇ ਇੱਥੇ ਪੈਣੀ ਚਾਹੀਦੀ ਆ, ਜਿੱਥੇ ਲੱਗੇਗਾ ਕਿ ਜੇ ਕਿਸੇ ਦੇ ਜਥੇਦਾਰਾਂ ਨੇ ਵੀ ਜਿਹੜਾ ਵਾ ਅਮਰੀਕਾ ਕੈਨੇਡਾ ਜਾਣਾ ਤੇ ਉਹ ਵੀ ਹਾਂ ਜੀ ਠੀਕ ਹੈ ਇੱਥੇ ਅਸੀਂ ਹੁਣ ਬਲੇਡ ਕੇ ਰੱਖ ਦਿੰਦੇ ਹਾਂ ਉੱਥੇ ਜਾ ਕੇ ਤੇ ਅਸੀਂ ਪਾ ਲਾਂਗੇ। ਇਹ ਹੁਣ ਜੇ ਤਾਂ ਉਸ ਨੂੰ ਧਰਮਤਾ ਦੇ ਵਿੱਚ ਜਾਣਾਗੇ ਜੇ ਇਸ਼ਨਾਨ ਵੀ ਕਰਦੇ ਹਾਂ ਤੇ ਉਹ ਕਿਰਪਾਨ ਜਾਂ ਸਿੰਘ ਸਾਹਿਬ ਜਿਹੜੀ ਅਸੀਂ ਉਹਨੂੰ ਬੰਨ ਕੇ ਆਪਣੇ ਨਾਲ ਰੱਖਦੇ ਹਾਂ ਕਿਉਂਕਿ ਪਾਰਟ ਆਫ ਕਕਾਰ ਹੈ, ਅਸੀਂ ਉਹਨੂੰ ਜਿਹੜਾ ਵੱਖ ਨਹੀਂ ਕਰ ਸਕਦੇ। ਇਸ ਕਰਕੇ ਜਿਹੜੀ ਹੈ ਇਹ ਸਾਡੀ ਕੇਂਦਰੀ ਜਿਹੜੀ ਲੀਡਰਸ਼ਿਪ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ, ਸਾਡੇ ਜਥੇਦਾਰ ਆ, ਉਹ ਮਿਲ ਬੈਠ ਕੇ ਇਸ ਤਰ੍ਹਾਂ ਦੀ ਰਹਿਤ ਮਰਿਆਦਾ ਉਹ ਬਣਾਉਣ ਜਿਹਦੇ ਨਾਲ ਠੀਕ ਹੈ। ਹਰਦੀਪ ਸਿੰਘ ਜੀ, ਸਰ ਇਹ ਸਵਾਲ ਫਿਰ ਉੱਥੇ ਆ ਕੇ ਰੋਕਿਆ ਸਰ, ਜਿੱਥੋਂ ਇਹ ਸਵਾਲ ਸ਼ੁਰੂ ਹੁੰਦਾ ਸਰ, ਇਹ ਅੱਜ ਦਾ ਸਵਾਲ ਨਹੀਂ ਹੈਗਾ, ਇਹ ਬਹੁਤ ਪੁਰਾਣਾ ਸਵਾਲ ਹੈ ਕਿ ਅਸੀਂ ਇੱਕ ਸਧਾਰਨ ਤੌਰ 'ਤੇ ਸਿੱਧੇ ਤੌਰ 'ਤੇ ਇੱਕ ਫੈਸਲਾ ਨਹੀਂ ਲੈ ਸਕੇ ਕਿ ਸਿੰਬੋਲਿਕ ਤੌਰ 'ਤੇ ਸਾਨੂੰ ਕੀ ਕਰਨਾ ਚਾਹੀਦਾ ਹੈ ਅਤੇ ਧਾਰਮਿਕ ਤੌਰ 'ਤੇ ਅਸਲ ਵਿੱਚ ਸਾਡੇ ਨਿਯਮ ਕੀ ਹੋਣੇ ਚਾਹੀਦੇ ਹੈ? ਹਰਦੀਪ ਸਿੰਘ ਜੀ, ਤੁਸੀਂ ਇਸ ਨਾਲ ਸਵਾਗਤ ਕਰਦੇ ਹੋ, ਬਾਠ ਸਾਹਿਬ ਨੇ ਇਹ ਸਵਾਲ ਚੁੱਕੇ ਆ, ਪ੍ਰੋਫੈਸਰ ਮਨਜੀਤ ਸਿੰਘ ਨੇ ਵੀ ਚੁੱਕੇ ਆ। ਨਹੀਂ, ਜਿਹੜੇ ਸਵਾਲ ਚੁੱਕੇ ਨੇ ਉਹਨਾਂ ਦੇ ਹੱਲ ਕੋਈ ਜੇ ਜਵਾਬ ਜਿਹੜੇ ਨੇ ਉਹ ਦੋ ਦੁਨੀ ਚਾਰ ਨਹੀਂ ਹੈਗੇ, ਜੇ ਕਹੀਏ ਕਿ ਇਹ ਰੀਅਲੀ ਕੰਪਲੀਕੇਟਿਡ ਇਸ਼ੂਸ ਨੇ। ਔਰ ਜਿੱਥੋਂ ਤੱਕ ਰਹੀ ਗੱਲ, ਪਹਿਲਾਂ ਪ੍ਰੋਫੈਸਰ ਸਾਹਿਬ ਕਹਿ ਰਹੇ ਸੀ ਕਿ ਡਿਫਾਈਨ ਕੌਣ ਕਰੇਗਾ ਸਿੱਖ ਕੌਣ ਆ, ਉਹ ਕੌਮੀ ਤੌਰ ਤੇ ਹੈ ਨਾ, ਉਹ ਬੀਬੀ ਜਗੀਰ ਕੌਰ ਕਰ ਸਕਦੀ, ਨਾ ਐਸਜੀਪੀਸੀ ਕਰ ਸਕਦੇ ਤੇ ਨਾ ਇਕੱਲੇ ਜਥੇਦਾਰ ਕਰ ਸਕਦੇ। ਇਹ ਕੌਮੀ ਫੈਸਲੇ ਨੇ ਤੇ ਉਹਨਾਂ ਨੂੰ ਚੈਲੰਜ ਕਰਨਾ ਕੋਈ ਬਹੁਤਾ ਵਾਜਬ ਨਹੀਂ ਹੈ। ਇੱਕ ਚੀਜ਼ ਸਿੱਖ ਕੌਣ ਹੈ ਜਾਂ ਕੌਣ ਨਹੀਂ ਹੈ, ਰਹੀ ਗੱਲ ਕਿ ਮੈਂ ਇਸ ਦੇ ਨਾਲ ਇਤਫਾਕ ਰੱਖਦਾ ਤੇ ਮੈਂ ਇਸ ਤੋਂ ਬਿਲਕੁਲ ਮੁਨਕਰ ਨਹੀਂ ਹੁੰਦਾ ਕਿ ਸਾਡੀਆਂ ਬਹੁਤ ਸਾਰੀਆਂ ਇਸ਼ੂਜ਼ ਨੇ ਜਿਹੜੀਆਂ ਉਹ ਹਲੇ ਮਤਲਬ ਅਨਕਲੀਅਰ ਨੇ, ਬਹੁਤ ਸਾਰੀਆਂ ਇਸ਼ੂਜ਼ ਡਿਬੇਟ ਮੰਗਦੀਆਂ ਨੇ, ਬਹੁਤ ਸਾਰੀਆਂ ਇਸ਼ੂਜ਼ ਜਿਹੜੀਆਂ ਨੇ ਉਹ ਉਹਨਾਂ ਦੇ ਉੱਤੇ ਦੋ ਰਾਏ ਹੋ ਸਕਦੀ ਹੈ, ਹਲੇ ਉਹਨਾਂ ਦੇ ਉੱਤੇ ਚਰਨਿੰਗ ਕਰਨ ਦੀ ਜ਼ਰੂਰਤ ਹੈ। ਲੇਕਿਨ ਗੱਲ ਹੈ ਕਿ ਕੌਣ ਕਿਸ ਤਰੀਕੇ ਨਾਲ ਕਰਦਾ। ਇੱਕ ਅਗਰ ਦਸਤਾਰ ਦੀ ਬੈਨ ਦੀ ਗੱਲ ਆਈ ਤੇ ਬਹੁਤ ਸਾਰੇ ਲੋਕ ਨੇ ਜਿਹੜੇ ਆਪਣੇ ਆਪ ਨੂੰ ਸਿੱਖ ਵੀ ਕਹਿੰਦੇ ਨੇ ਤੇ ਦਸਤਾਰ ਨਹੀਂ ਵੀ ਪਾਉਂਦੇ,
ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਬਹੁਤ ਸਾਰੇ ਸਿੱਖ ਜਿਹੜੇ ਨੇ ਉਹ ਦਸਤਾਰ ਨਹੀਂ ਪਾਉਂਦੇ, ਇਸ ਵਜ੍ਹਾ ਕਰਕੇ ਦਸਤਾਰ ਨੂੰ ਜਿਹੜਾ ਹੈ ਛੱਡ ਦਿੱਤਾ ਜਾਣਾ ਚਾਹੀਦਾ, ਇਸ਼ੂ ਨੂੰ ਛੱਡ ਦਿੱਤਾ ਜਾਣਾ ਚਾਹੀਦਾ। ਬਹੁਤ ਸਾਰੇ ਮੁਸਲਿਮ ਨੇ ਉਹ ਬੁਰਕਾ ਨਹੀਂ ਪਾਉਂਦੇ, ਪਰ ਜਿਹੜੇ ਪਾਉਂਦੇ ਨੇ ਉਹਨਾਂ ਨੂੰ ਇਸ ਕਰਕੇ ਨਹੀਂ ਛੱਡਿਆ ਜਾ ਸਕਦਾ ਕਿ ਹੋਰ ਮੁਸਲਿਮ ਜਿਹੜੇ ਨੇ ਉਹ ਨਹੀਂ ਮਤਲਬ ਜੋ ਹੈ ਪਾਉਂਦੇ, ਤੇ ਇਸ ਕਰਕੇ ਤੁਹਾਨੂੰ ਵੀ ਕੋਈ ਪ੍ਰੋਬਲਮ ਨਹੀਂ ਹੋਣੀ। ਸੇਮ ਵੇ ਕਿਰਪਾਨ ਦੀ ਗੱਲ ਆ, ਕਿਰਪਾਨ ਦਾ ਜਿਹੜਾ ਕਨਸੈਪਟ ਦੀ ਗੱਲ ਕੀਤੀ ਹੈ ਨਾ ਕਿ ਜੇ ਛੇਵੇਂ ਪਾਤਸ਼ਾਹ ਤੋਂ ਜੇ ਕਿਰਪਾਨ ਦੀ ਗੱਲ ਆਈ ਜਾਂ ਅੱਗੇ ਦਸਵੇਂ ਪਾਤਸ਼ਾਹ ਤੱਕ, ਕਨਸੈਪਚੁਅਲ ਤੌਰ ਤੇ ਜੇ ਦੇਖੀਏ ਕਿਰਪਾਨ ਜਿਹੜੀ ਹੈ ਉਹ ਪਾਵਰ ਨੂੰ ਸਿੰਬਲਾਈਜ਼ ਕਰਦੀ ਹੈ ਤੇ ਜਸਟਿਸ ਨੂੰ ਸਿੰਬਲਾਈਜ਼ ਕਰਦੀ ਹੈ, ਔਰ ਇਹਨਾਂ ਦੋਹਾਂ ਦੀ ਗੱਲ ਜਿਹੜੀ ਹੈ ਉਹ ਗੁਰੂ ਸਾਹਿਬਾਨ ਨੇ ਰਾਈਟ ਫਰੋਮ ਬਿਗਨਿੰਗ ਕੀਤੀ ਹੈਗੀ ਹੈ। ਔਰ ਜਿੱਥੇ ਆ ਗਈ ਪਾਵਰ ਦੀ ਗੱਲ, ਪ੍ਰੈਜੈਂਟ ਸਰਕਮਸਟੈਂਸਿਸ ਪ੍ਰੈਜੈਂਟ ਸਿਚੁਏਸ਼ਨਸ ਦੇ ਵਿੱਚ ਸਾਨੂੰ ਸਮਝਣਾ ਪਏਗਾ, ਸਾਨੂੰ ਦੇਖਣਾ ਪਏਗਾ ਕਿ ਅਸੀਂ ਅੱਜ ਦੇ ਸਮਾਜ ਦੇ ਵਿੱਚ, ਅੱਜ ਗਲੋਬਲ ਤੌਰ ਤੇ ਜਦੋਂ ਅਸੀਂ ਵਿਚਰ ਰਹੇ ਹਾਂ ਉਦੋਂ ਸਾਨੂੰ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਸ ਤਰੀਕੇ ਨਾਲ ਸੰਭਾਲਣਾ ਹੈ, ਕਿਸ ਤਰੀਕੇ ਨਾਲ। ਹਰਦੀਪ ਸਿੰਘ ਜੀ ਇੱਕ ਸਵਾਲ ਮੇਰਾ ਲੈ ਲਓ ਸਰ, ਵਿੱਚ ਸਵਾਲ ਲੈ ਲਓ ਸਰ, ਮੇਰਾ ਮੇਰੇ ਇੱਕ ਸਵਾਲ ਲੈ ਲਓ ਸਰ, ਸਰ ਸਰ ਨਾਲ ਇੱਕ ਸਵਾਲ ਲੈ ਲਓ ਹਰਦੀਪ ਸਿੰਘ ਜੀ, ਸਰ ਇਹ ਇਨਜਸਟਿਸ ਦੇ ਖਿਲਾਫ ਉੱਠੀ ਹੋਈ ਆਵਾਜ਼ ਇਸ ਨੂੰ ਮੰਨੀ ਅਸੀਂ ਫਿਰ? ਨਹੀਂ, ਮੈਂ ਇਸ ਦੇ ਬਾਬਤ ਨਹੀਂ ਕਹਿ ਰਿਹਾ, ਮੈਂ ਕਿਰਪਾਨ ਦੀ ਗੱਲ ਕਹੀ ਹੈ ਤੁਹਾਨੂੰ। ਜਿਹੜੀ ਗੱਲ ਹੈ ਕਿ ਅੱਜ ਦੇ ਦਿਨ ਇਹ ਜੇ ਸਿੰਬਲ ਹੈ, ਸਿੰਬਲਾਈਜ਼ ਕਰਦੀ ਹੈ, ਉਹ ਇਹ ਸਿੰਬਲਾਈਜ਼ ਕਰਦੀ ਹੈ ਕਿ ਸਿੱਖ ਜਿਹੜੇ ਕਿ ਗੁਰੂ ਨਾਨਕ ਪਾਤਸ਼ਾਹ ਦੀ ਥੋਟ ਫਲਸਫੀ ਨੂੰ ਸਮਝਦੇ ਨੇ, ਦਸਾਂ ਪਾਤਸ਼ਾਹਾਂ ਦੇ ਥੋਟ ਫਲਸਫੇ ਨੂੰ ਸਮਝਦੇ ਨੇ, ਉਹ ਉਹਨਾਂ ਦਾ ਇਹ ਸਿੰਬਲ ਹੈ ਕਿ ਜਿਹੜੇ ਕਿ ਪਾਵਰ ਦੀ ਗੱਲ ਵੀ ਕਰਦੇ ਨੇ, ਪਾਵਰ ਦੀ ਜੀ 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 ਮੈਂ ਹਰਜੀਤ ਸਿੰਘ ਜੀ ਸਾਰੀ ਪਾਵਰ ਦੇ ਹੋਰ ਰੂਪ ਬਣ ਚੁੱਕੇ ਨੇ। ਅੱਜ ਕੀ ਹੈ ਕਿ ਸਾਡਾ ਆ ਬ੍ਰੇਨ, ਇੱਕ ਸਿੱਖ ਦੀ ਇੰਟੈਲੀਜੈਂਸ ਕਿਹੋ ਜਿਹੀ ਹੋਣੀ ਚਾਹੀਦੀ, ਸਿੱਖ ਦਾ ਸਿਆਣਪ ਕਿੰਨੀ ਕੁ ਹੋਣੀ ਚਾਹੀਦੀ ਹੈ, ਇਹ ਆਪਣੇ ਆਪ ਦੇ ਵਿੱਚ ਇੱਕ ਪਾਵਰ ਨੂੰ ਮਤਲਬ ਸਿੰਬਲ ਉਹੀ ਹੈ, ਲੇਕਿਨ ਸਾਨੂੰ ਸਮੇਂ ਦੇ ਨਾਲ ਆਪਣੇ ਆਪ ਨੂੰ ਜਿਹੜਾ ਹੈਗਾ ਇਕਿਪਡ ਕਰਨਾ ਪਏਗਾ ਤੇ ਆਪਣੇ ਆਪ ਨੂੰ ਤਕੜਿਆਂ ਕਰਨਾ ਪਏਗਾ, ਉਹਦੇ ਲਈ ਸਾਨੂੰ ਬਹੁਤ ਸਾਰੀ ਮਿਹਨਤ ਦੀ ਜ਼ਰੂਰਤ ਹੈ। ਪਾਵਰ ਦਾ ਜਿਹੜਾ ਕਨਸੈਪਟ ਹੈ ਉਹ ਸਾਡੇ ਬ੍ਰੇਨ ਦੇ ਵਿੱਚ ਕਿਸ ਤਰੀਕੇ ਨਾਲ ਹੋਏ, ਕਿਸ ਤਰੀਕੇ ਅਸੀਂ ਸਿਆਣਪ ਦੇ ਨਾਲ ਆਪਣੀ ਇਕੋਨਮੀ, ਆਪਣਾ ਸੋਸ਼ਲਿਜ਼ਮ, ਆਪਣਾ ਪੋਲੀਟੀਕਲ ਸਿਸਟਮ, ਆਪਣੀਆਂ ਜਿਹੜੀਆਂ ਹੱਕ ਹੈਗੇ ਨੇ, ਪਲੱਸ ਲੋਕਾਂ ਦੇ ਵਿੱਚ ਇੱਕ ਜਸਟਿਸ ਕ੍ਰੀਏਟ ਕਰਨ ਲਈ, ਜਸਟਿਸ ਦੀ ਵੋਇਸ ਚੁੱਕਣ ਲਈ ਕਿਸ ਤਰੀਕੇ ਨਾਲ ਅਸੀਂ ਚੱਲ ਸਕਦੇ ਹਾਂ, ਇਹ ਉਸ ਨੂੰ ਸਿੰਬੋਲਾਈਜ਼ ਕਰਦੇ। ਠੀਕ ਹੈ, ਮੈਂ ਇੱਕ ਹੋਰ ਥੋੜ੍ਹਾ ਜਿਹਾ ਵਕਫਾ ਲਵਾਂ, ਵਕਫੇ ਤੋਂ ਵਾਪਸ ਆਵਾਂਗੇ। ਸਵਾਲ ਬਹੁਤ ਸਾਰੇ ਆ ਤੇ ਇਹਨਾਂ ਸਵਾਲਾਂ ਦੇ ਵਿਚਾਲੇ ਸਵਾਲ ਇੱਥੇ ਆ ਕੇ ਰੁਕ ਗਿਆ ਕਿ ਸਾਨੂੰ ਕਲੈਰੀਫਿਕੇਸ਼ਨ ਦੇਣੀ ਪਊਗੀ, ਸਾਨੂੰ ਸਪਸ਼ਟੀਕਰਨ ਦੇਣਾ ਪਊਗਾ ਕਿ ਅਸੀਂ ਕਿਸ ਹੱਦ ਤੱਕ ਕਿੰਨੀਆਂ ਚੀਜ਼ਾਂ ਨੂੰ ਕਿਵੇਂ ਵਧਾਉਣਾ। ਜਿਵੇਂ ਅਲੱਗ ਅਲੱਗ ਪੈਨਲਿਸਟ ਆਪਦੇ ਤਰੀਕੇ ਨਾਲ ਜਵਾਬ ਦੇ ਰਹੇ ਆ, ਪਰ ਸਾਨੂੰ ਸਮਝਣਾ ਪਵੇਗਾ ਜਿਹੜੇ ਸਿੱਖ ਭਾਈਚਾਰੇ ਦੇ ਵਿੱਚ ਸਵਾਲ ਉੱਠਦੇ ਪਏ ਆ, ਉਹ ਸਵਾਲ ਇਕੱਲੇ ਧਾਰਮਿਕ ਰੋ ਰੀਤਾਂ ਨੂੰ ਲੈ ਕੇ ਆ, ਜਾਂ ਇਹ ਜਿਵੇਂ ਅਮਰਿੰਦਰ ਸਿੰਘ ਜੀ ਕਹਿ ਰਹੇ ਰੇਸਿਜ਼ਮ ਦਾ ਮੁੱਦਾ ਵੀ ਹੋ ਸਕਦਾ, ਜਿਸ ਤਰੀਕੇ ਨਾਲ ਰਿਲੀਜੀਅਸ ਡਿਸਕ੍ਰੀਮੀਨੇਸ਼ਨ ਦਾ ਮੁੱਦਾ ਵੀ ਹੋ ਸਕਦਾ, ਇਹ ਸਾਰੇ ਮੁੱਦਿਆਂ ਨੂੰ ਕਿਵੇਂ ਵਿਚਾਰਿਆ ਜਾਵੇਗਾ, ਕਿਵੇਂ ਸਮਝਿਆ ਜਾਵੇਗਾ। ਬਹੁਤ ਸਾਰੀਆਂ ਚੁਣੌਤੀਆਂ, ਬਹੁਤ ਸਾਰੇ ਚੈਲੇਂਜ ਹੈ ਅਤੇ ਦੋਨੋਂ ਸਰਕਾਰਾਂ ਇਸ ਮੁੱਦੇ 'ਤੇ ਕਰਨਗੀਆਂ। ਵਾਪਸ ਆ ਰਹੇ ਇੱਕ ਫਿਰ ਤੁਹਾਡਾ ਸਵਾਗਤ ਕਰਦੇ ਹਾਂ। ਵੱਡਾ ਸਵਾਲ ਅਸੀਂ ਇੱਕੋ ਪੁੱਛ ਰਹੇ ਹਾਂ, ਆਸਟ੍ਰੇਲੀਆ 'ਚ ਕਿਰਪਾਨ 'ਤੇ ਪਾਬੰਦੀ ਦੇ ਫੈਸਲੇ ਨਾਲ ਪੰਥਕ ਧਿਰਾਂ ਅੱਗੇ ਚੁਣੌਤੀ ਕੀ ਹੈ? ਅਮਰਿੰਦਰ ਸਿੰਘ ਜੀ, ਤੁਸੀਂ ਜਲਦਬਾਜ਼ੀ ਵਿੱਚ ਤਾਂ ਨਹੀਂ ਇਹ ਗੱਲਾਂ ਕਹਿ ਰਹੇ ਸਾਰੀਆਂ, ਰੇਸਿਜ਼ਮ ਦਾ ਇਸ਼ੂ ਹੋ ਸਕਦਾ ਆਸਟ੍ਰੇਲੀਆ ਦੇ ਵਿੱਚ, ਸਾਡੇ ਹੋਈਆਂ ਘਟਨਾਵਾਂ ਹੋ ਰਹੀਆਂ? ਨਹੀਂ ਸਰ, ਬਿਲਕੁਲ ਮੈਂ ਜਲਦਬਾਜ਼ੀ 'ਚ ਨਹੀਂ ਕਹਿ ਰਿਹਾ, ਮੈਂ ਬਿਲਕੁਲ ਰੈਸ਼ਨਲ ਤਰੀਕੇ ਦੇ ਨਾਲ ਇਹ ਕਹਿ ਰਿਹਾ। ਚੰਗਾ ਇਹ ਹੁੰਦਾ ਕਿ ਆਸਟ੍ਰੇਲੀਅਨ ਸਰਕਾਰ ਇਸ ਨੂੰ ਐਜ਼ ਅ ਕ੍ਰਿਮੀਨਲ ਕੇਸ ਡੀਲ ਕਰਦੀ ਤੇ ਇਹਦੀ ਘੋਖ ਕਰਦੀ ਕਿ ਉਸ ਬੱਚੇ ਨੇ ਕਿਰਪਾਨ ਦੀ ਵਰਤੋਂ ਕਿਉਂ ਕੀਤੀ, ਉਹ ਇੰਨਾ ਪ੍ਰੋਵੋਕ ਕਿਉਂ ਕੀਤਾ ਗਿਆ ਉਸ ਬੱਚੇ ਨੂੰ ਕਿ ਵੀ ਉਹਨੇ ਕਿਰਪਾਨ ਕੱਢ ਲਈ, ਔਰ ਉਸੇ ਬੱਚੇ ਦੇ ਖਿਲਾਫ਼ ਕਿਉਂ ਕੱਢੀ? ਕਲਾਸ ਦੇ ਵਿੱਚ ਇੱਕ ਬੱਚਾ ਨਹੀਂ ਹੁੰਦਾ, 30-40 ਬੱਚੇ ਹੋਰ ਵੀ ਹੋਣੇ, ਹੋਰਾਂ ਤੇ ਕਿਉਂ ਨਹੀਂ ਚਲਾਈ ਉਹਨੇ? ਜਦੋਂ ਕਿ ਜੇ ਆਪਾਂ ਆਪਣੇ ਆਪ ਨੂੰ ਐਜ਼ ਅ ਡੈਮੋਕ੍ਰੇਸੀ ਦੀ ਗੱਲ ਕਰੀਏ, ਓਪਨ ਸੁਸਾਇਟੀ ਦੀ ਗੱਲ ਕਰੀਏ, ਯੂਨਾਈਟਿਡ ਸਟੇਟਸ ਦੇ ਵਿੱਚ ਆਪਾਂ ਦੇਖਦੇ ਹਾਂ ਆਮ ਗਨ ਵਾਇਲੈਂਸ ਹੁੰਦੀ ਹੈ, ਬੱਚੇ ਸਕੂਲਾਂ 'ਚ ਗਨ ਲੈ ਜਾਂਦੇ ਆ ਤੇ ਬੱਚਾ 20-20 ਬੱਚਿਆਂ ਨੂੰ ਮਾਰ ਦਿੰਦਾ, ਮੌਤ ਦੇ ਘਾਟ ਉਤਾਰ ਦਿੰਦਾ ਬੰਦੂਕਾਂ ਦੇ ਨਾਲ, ਉਹ ਅਜੇ ਤੱਕ ਉਹਨਾਂ ਨੇ ਗੱਲ ਪੈਣੀ ਕੀਤੀ। ਅਮਰਿੰਦਰ ਸਿੰਘ ਜੀ ਆਪਾਂ ਬਹੁਤ ਜਲਦਬਾਜ਼ੀ ਵਿੱਚ ਨਹੀਂ ਇਹ ਗੱਲ ਕਹਿ ਰਹੇ, ਉੱਥੋਂ ਦਾ ਜਿਹੜਾ ਕਾਨੂੰਨ ਹੈ ਉਹ ਸਾਡੇ ਜਿਹੜੇ ਦੇਸ਼ ਦੇ ਕਾਨੂੰਨ ਹੈ ਉਹਨਾਂ ਮੁਤਾਬਕ ਚੱਲਦਾ, ਜਾਂ ਤੁਹਾਨੂੰ ਲੱਗਦਾ ਕਿ ਉੱਥੇ ਜਸਟਿਸ ਹੁੰਦਾ? ਅਮਰਿੰਦਰ ਸਿੰਘ ਜੀ, ਪਹਿਲਾਂ ਤੁਸੀਂ ਇਹ ਕਹਿੰਦੇ ਸੀ ਕਿ ਸਾਨੂੰ ਇੱਥੇ ਜਸਟਿਸ ਮਿਲਦਾ ਪਿਆ। ਉੱਥੇ ਕਾਨੂੰਨ ਹੈਗਾ, ਓਪਨ ਸੁਸਾਇਟੀ ਹੈ, ਤੇ ਮੈਨੂੰ ਉਮੀਦ ਹੈ ਜਦੋਂ ਇਹਦੇ ਤੇ ਪੂਰੀ ਘੋਖ ਹੋਈ ਸਾਰਾ ਕੰਮ ਸੋਰਟ ਆਊਟ ਹੋ ਜਾਏਗਾ। ਲੇਕਿਨ ਇਹ ਫੈਸਲਾ ਜਿਹੜਾ ਮੈਂ ਸਮਝਦਾ ਕਿ ਬਈ ਉਹਨਾਂ ਨੇ ਪੂਰੇ ਸਾਰੇ ਸਿੱਖਾਂ ਨੂੰ ਕਹਿਤਾ ਕਿਰਪਾਨਾਂ ਉਤਰਵਾ ਦਿਓ ਇਹਨਾਂ ਦੀਆਂ, ਇਹ ਜਿਹੜਾ ਫੈਸਲਾ ਹੈਗਾ ਇਹ ਬਿਲਕੁਲ ਮਤਲਬ ਹਾਰਸ਼ ਫੈਸਲਾ ਹੈਗਾ, ਉਹਨਾਂ ਨੂੰ ਇੱਦਾਂ ਨਹੀਂ ਸੀ ਕਰਨਾ ਚਾਹੀਦਾ। ਐਜ਼ ਅ ਕ੍ਰਿਮੀਨਲ ਕੇਸ ਉਹਨੂੰ ਡੀਲ ਕਰਦੇ, ਉਹਦੀ ਘੋਖ ਕਰਦੇ ਕਿ ਬੱਚੇ ਨੇ ਕਿਰਪਾਨ ਕਿਉਂ ਯੂਜ਼ ਕੀਤੀ, ਉਹਨੇ ਸਾਰੇ ਦਾ ਮਤਲਬ ਇਹ ਵੀ ਹੈ ਨਾ ਅਮਰਿੰਦਰ ਸਿੰਘ ਜੀ, ਇਹਦਾ ਮਤਲਬ ਇਹ ਵੀ ਹੈ ਨਾ ਅਸੀਂ ਉੱਥੇ ਸਮਝਾ ਹੀ ਨਹੀਂ ਸਕੇ,
ਵੀ ਸਾਡੇ ਜਿਹੜੇ ਰਿਲੀਜੀਅਸ ਸਾਡੇ ਸਾਇੰਸ ਹੈਗੇ ਉਹਨਾਂ ਦਾ ਮਹੱਤਵ ਕੀ ਹੈ ਇਹਦਾ ਮਤਲਬ ਇਹ ਵੀ ਬਣਦਾ ਸਰ ਅਮਰਿੰਦਰ ਸਿੰਘ ਜੀ ਬਿਲਕੁਲ ਬਿਲਕੁਲ ਅਸੀਂ ਨਹੀਂ ਮੈਂ ਤਾਂ ਤੁਹਾਨੂੰ ਪਹਿਲਾਂ ਕਿਹਾ ਕਿ ਅਸੀਂ ਉਹਨਾਂ ਜਿੰਨੀ ਤਰੀਕੇ ਜਿੰਨੀ ਤੇਜ਼ੀ ਨਾਲ ਸਿੱਖ ਜਿਹੜਾ ਪੂਰੇ ਸੰਸਾਰ 'ਚ ਫੈਲ ਰਿਹਾ ਉਨੀ ਤਰੀਕੇ ਦੇ ਨਾਲ ਸਾਡਾ ਪ੍ਰਚਾਰ ਨਹੀਂ ਹੋ ਰਿਹਾ ਉਨੀ ਤੇਜ਼ੀ ਨਾਲ ਨਹੀਂ ਹੋ ਰਿਹਾ ਪ੍ਰਚਾਰ ਸਾਡਾ ਸਾਨੂੰ ਪ੍ਰਚਾਰ ਦੀ ਜਿਹੜੀ ਹੈ ਆਪਣੀ ਸਪੀਡ ਵਧਾਉਣੀ ਪਏਗੀ ਤੇ ਜ਼ਿਆਦਾ ਤੋਂ ਜ਼ਿਆਦਾ ਲੋਕਾਂ ਨੂੰ ਪ੍ਰੋਪੋਗੇਟ ਕਰਨਾ ਪਏਗਾ ਕਿ ਕੀ ਸਾਡਾ ਧਰਮ ਹੈ ਤੇ ਕੀ ਅਸੀਂ ਇਹ ਕਿਉਂ ਧਾਰਨ ਕੀਤੇ ਹੋਏ ਆ ਤੇ ਇਹਨਾਂ ਦੇ ਕੀ ਮਹੱਤਤਾ ਹੈ ਇਹਨਾਂ ਦੀ ਠੀਕ ਹੈ ਪ੍ਰੋਫੈਸਰ ਮਨਜੀਤ ਸਿੰਘ ਸਰ ਤੁਸੀਂ ਕੱਟੜ ਪੁਣੇ ਵਾਲਾ ਸ਼ਬਦ ਜਲਦੀ ਨਹੀਂ ਵਰਤਦਾ ਸੀਗਾ ਦੇਖੋ ਨਹੀਂ ਉਹਦਾ ਉਸ ਕੰਟੈਕਸਟ ਵਿੱਚ ਨਹੀਂ ਲੈਣਾ ਚਾਹੀਦਾ ਮੇਰਾ ਮਤਲਬ ਇਹ ਹੈਗਾ ਕਿ ਜਦੋਂ ਸਮਾਂ ਬਦਲਦਾ ਹੈ ਦੇਖੋ ਕੈਥੋਲਿਕ ਸੀ ਜਦੋਂ ਉਹਨਾਂ ਨੇ ਨਹੀਂ ਸੂਤਰਾਏ ਤੇ ਪ੍ਰੋਟੈਸਟੈਂਟ ਆ ਗਏ ਬਾਗੀ ਹੋ ਗਏ ਇਸੇ ਤਰੀਕੇ ਨਾਲ ਜਦੋਂ ਇੱਥੇ ਵੀ ਹੈ ਆਰੀਆ ਸਮਾਜ ਉਹਨਾਂ ਦੇ ਉਹ ਜਦੋਂ ਬਹੁਤ ਹੀ ਨਹੀਂ ਸਨਾਤਨੀ ਹਟੇ ਤੇ ਆਰੀਆ ਸਮਾਜ ਯਾਨੀ ਇਹ ਹਰ ਧਰਮ ਹੁੰਦਾ ਆ ਅਮਰਿੰਦਰ ਜੀ ਗੱਲ ਕਹਿ ਰਹੇ ਆ ਹਮੇਸ਼ਾ ਰੇਸ਼ੀਅਲਿਜ਼ਮ ਦਾ ਇੱਕ ਐਂਗਲ ਹੁੰਦਾ ਆ ਔਰ ਇਹਦੇ ਚ ਕੋਈ ਦੋ ਰਾਏ ਨਹੀਂ ਹੈ ਔਰ ਜਿਹੜੀਆਂ ਯੂਰੋਪੀਅਨ ਲੋਕ ਹੈਗੇ ਆ ਉਹ ਵਾਈਟ ਵਰਸਸ ਅਦਰਸ ਰੱਖਦੇ ਆ ਇਹਦੇ ਚ ਕੋਈ ਮੇਰਾ ਮਤਲਬ ਇਹ ਹੈ ਕਿ ਜੇ ਚੰਗਾ ਇਹ ਹੁੰਦਾ ਜਿਸ ਤਰ੍ਹਾਂ ਕੁਝ ਨਿਊਜ਼ ਆਈਟਮ ਦੇ ਵਿੱਚ ਵੀ ਆਇਆ ਕੇਪੀ ਸਿੰਘ ਜੀ ਕਿ ਜਿਸ ਵੀ ਬਰਾਦਰੀ ਦਾ ਗੱਲ ਹੋਵੇ ਹੁਣ ਜਿਦਾਂ ਸਿੱਖ ਬਰਾਦਰੀ ਦੀ ਗੱਲ ਆ ਉਹਨਾਂ ਨੂੰ ਕੌਨਫੀਡੈਂਸ ਲੈ ਕੇ ਮਿਨਿਸਟਰ ਨੂੰ ਮੀਟਿੰਗ ਕਾਲ ਕਰਕੇ ਡਿਸਕਸ ਕਰਕੇ ਜੇ ਉਹਨਾਂ ਨੇ ਇੰਟਰਮ ਬੈਨ ਲਾਉਣਾ ਵੀ ਸੀ ਤੇ ਉਹਨਾਂ ਨੂੰ ਕਹਿ ਦਿੰਦੇ ਕਿ ਅਸੀਂ ਇੰਨੇ ਕੁ ਤਰੀਕੇ ਲਈ ਇਸ ਤਰੀਕੇ ਨਾਲ ਜਾਂ ਜਿਸ ਤਰ੍ਹਾਂ ਅਸੀਂ ਦੱਸ ਰਹੇ ਹਾਂ ਇੱਥੇ ਕਿ ਜੇ ਕੋਈ ਬੱਚਾ 10 ਸਾਲ ਦਾ ਆ ਉਹਦਾ ਹੋਰ ਕਿਸਮ ਦਾ ਸਿੰਬਲ ਹੋ ਜੇ ਛੋਟਾ ਹੋ ਜੇ ਜਿਹੜੇ 15 ਸਾਲ ਤੱਕ ਹੈ ਜਦੋਂ ਟੀਨੇਜਰ ਜਿਹੜੇ ਬੱਚੇ ਆ ਜਿੱਥੇ ਉਹ ਆਪਣੇ ਜੋਸ਼ ਤੋਂ ਜ਼ਿਆਦਾ ਕੰਮ ਕਰ ਲੈਂਦੇ ਆ ਹੋਸ਼ ਤੋਂ ਘੱਟ ਲੈਂਦੇ ਆ ਉਹਦਾ ਇੱਕ ਅਲੱਗ ਹੋ ਜੇ ਜਦੋਂ ਬੱਚੇ ਮੈਚਿਓਰ ਹੋ ਜਾਣ ਉਹਨਾਂ ਨੂੰ ਉਸ ਤਰੀਕੇ ਦੀ ਜ਼ਿੰਮੇਵਾਰੀ ਇਹ ਸਾਰੀਆਂ ਗੱਲਾਂ ਨਾਲ ਡਿਸਕਸ ਕਰਕੇ ਜੇ ਹੁੰਦਾ ਤੇ ਇੰਨਾ ਫਸਾਦ ਨਹੀਂ ਸੀ ਪੈਣਾ ਉਹਨਾਂ ਨੇ ਠਾ ਸੋਟਾ ਮਾਰਿਆ ਉਹਦੇ ਕਰਕੇ ਵਿਰੋਧਤਾ ਹੈ ਹਰਦੀਪ ਸਿੰਘ ਜੀ ਬਹੁਤ ਸਪੈਸਿਫਿਕ ਸਵਾਲ ਤੁਹਾਨੂੰ ਕਰ ਰਿਹਾ ਸਰ ਹਰਦੀਪ ਸਿੰਘ ਜੀ ਸਿੱਖ ਧਰਮ ਦੇ ਵਿੱਚ ਕਿੰਨੇ ਸਾਲ ਤੱਕ ਦੇ ਬੱਚੇ ਨੂੰ ਅੰਮ੍ਰਿਤਪਾਨ ਕਰਾਇਆ ਜਾ ਸਕਦਾ ਨਹੀਂ ਐਸੀ ਕੋਈ ਏਜ ਦੀ ਜੋ ਹੈ ਕੋਈ ਬੰਦਿਸ਼ ਨਹੀਂ ਹੈ ਕਿਸੇ ਵੀ ਉਮਰ ਦਾ ਬੱਚਾ ਹੋ ਸਕਦਾ ਲੇਕਿਨ ਇਹ ਇੱਕ ਧਾਰਨਾ ਹੈ ਕਿ ਜਦੋਂ ਬੱਚਾ ਸਿਆਣਾ ਹੋਵੇ ਤੇ ਜਦੋਂ ਉਹ ਸਮਝ ਸਕਦਾ ਹੋਵੇ ਇਸ ਦੇ ਮਾਇਨੇ ਤੇ ਉਦੋਂ ਜ਼ਰੂਰ ਛਕਾਉਣਾ ਚਾਹੀਦਾ ਲੇਕਿਨ ਕੀ ਇਹਦੇ ਤੇ ਮੁੜ ਵਿਚਾਰ ਕਰਨਾ ਚਾਹੀਦਾ ਹਰਦੀਪ ਸਿੰਘ ਜੀ ਇਸ ਚੀਜ਼ ਦੇ ਉੱਤੇ ਇਸੇ ਤੇ ਵੀ ਜਦੋਂ ਬੱਚਾ ਸਿਆਣਾ ਹੋ ਗਿਆ ਸਿਆਣੇ ਨੂੰ ਸਰ ਤੁਸੀਂ ਕਿਵੇਂ ਮੰਨਦੇ ਹੋ 10 ਸਾਲ ਦਾ ਬੱਚਾ ਸਿਆਣਾ ਹੋ ਗਿਆ 8 ਸਾਲ ਦਾ ਬੱਚਾ ਸਿਆਣਾ ਹੋ ਗਿਆ 14 ਸਾਲ ਦਾ ਬੱਚਾ ਸਿਆਣਾ ਹੋ ਗਿਆ ਇਹ ਜਿਹੜੀ ਇੱਕ ਆਪਣੀ ਤੁਹਾਡੀ ਪਰਸੈਪਸ਼ਨ ਹੈ ਤੁਹਾਡੇ ਇਹ ਇੰਡੀਵਿਜੂਅਲ ਟੂ ਇੰਡੀਵਿਜੂਅਲ ਜਿਹੜੀ ਹੈ ਇਹ ਚੀਜ਼ਾਂ ਜਿਹੜੀਆਂ ਨੇ ਉਹ ਜਿਹੜੀਆਂ ਸਮਝਣ ਦੀ ਗੱਲ ਹੈ ਬਟ ਅਦਰਵਾਈਜ਼ ਮੈਂ ਤੁਹਾਨੂੰ ਕਿਹਾ ਹੈ ਕਿ ਜੋ ਪਹੁਲ ਛਕਣ ਦੇ ਲਈ ਉਸਦੇ ਲਈ ਕੋਈ ਸਪੈਸੀਫਿਕ ਏਜ ਨਹੀਂ ਹੈ ਯੂਜ਼ਲੀ ਕੀ ਹੁੰਦਾ ਕਿ ਜਨਮ ਤੋਂ ਹੀ ਬੱਚੇ ਨੂੰ ਬਤੌਰ ਗੁੜਤੀ ਵੀ ਜਿਹੜਾ ਹੈਗਾ ਉਹ ਗੁਰਬਾਣੀ ਦੀ ਤੇ ਸਿੱਖੀ ਦੀ ਦਿੱਤੀ ਜਾਂਦੀ ਹੈ ਔਰ ਬਾਕੀ ਹੈ ਗਿਆ ਕਿ ਜਦੋਂ ਪਹੁਲ ਛਕਣੀ ਹੈਗੀ ਹੈ ਪਹੁਲ ਦੇ ਜਿਹੜੇ ਅਸੂਲ ਨੇ ਡਿਸਿਪਲਿਨਸ ਨੇ ਡੂਜ਼ ਐਂਡ ਡੋਂਟਸ ਨੇ ਉਹ ਦੱਸਣ ਦੇ ਲਈ ਬੱਚਾ ਜਦੋਂ ਸਮਝ ਰੱਖਦਾ ਹੋਵੇ ਔਰ ਇੱਕ ਹੋਰ ਕੀ ਹੈ ਕਿ ਇਹ ਜੋ ਸਿੱਖ ਹੋਣਾ ਇੱਕ ਸਿੰਘ ਸਜਣਾ ਪਹੁਲ ਛਕਣੀ ਇਸਦੇ ਨਾਲ ਇੱਕ ਡਿਸਿਪਲਿਨਡ ਜਿਹੜਾ ਹਿਊਮਨ ਬੀਇੰਗ ਜਿਹੜਾ ਹੈਗਾ ਉਹ ਨਿਕਲ ਕੇ ਆਉਂਦਾ ਹੈ ਬਿਲਕੁਲ ਠੀਕ ਹੈ ਕਹਿ ਰਹੇ ਹੋ ਹਰਦੀਪ ਸਿੰਘ ਜੀ ਮੈਂ ਸਹਿਮਤ ਹਾਂ ਤੁਹਾਡੇ ਨਾਲ ਸਰ ਪੌਲ ਛਕਣੀ ਹੈ ਤੇ ਪੌਲ ਛਕਣੀ ਦੇ ਨਾਲ ਜਿਵੇਂ ਪ੍ਰੋਫੈਸਰ ਮਨਜੀਤ ਸਿੰਘ ਇੱਕ ਸਵਾਲ ਕਰਦੇ ਪਏ ਸਿੰਬੋਲਿਕ ਤੌਰ ਤੇ ਸਾਨੂੰ ਕਿਰਪਾਨ ਦੀ ਵਰਤੋਂ ਕਰਨੀ ਚਾਹੀਦੀ ਹੈ ਸਰ ਉਹਦੇ ਨਾਲ ਤੁਸੀਂ ਇਤਫਾਕ ਰੱਖਦੇ ਹੋ ਹਰਦੀਪ ਸਿੰਘ ਜੀ ਉਸ ਬਾਰੇ ਸਾਨੂੰ ਦੁਬਾਰਾ ਸੋਚਣ ਦੀ ਲੋੜ ਹੈਗੀ ਹੈ ਦੇਖੋ ਜਿਹੜਾ ਹੈਗਾ ਪ੍ਰੈਜੈਂਟ ਸਿਵਿਲਾਈਜ਼ ਸੋਸਾਇਟੀ ਦੇ ਵਿੱਚ ਜਦੋਂ ਵੀ ਇਸ ਨੂੰ ਮਿਸਯੂਜ਼ ਕਰੋਗੇ ਤੇ ਭਾਵੇਂ ਉਹ ਜਿੱਦਾਂ ਹੁਣ ਤਾਜ਼ੀ ਘਟਨਾ ਪੰਜਾਬ ਦੇ ਵਿੱਚ ਹੋਈ ਹੈ ਕਿ ਕਿਸੇ ਦਾ ਹੱਥ ਵੱਢ ਦਿੱਤਾ ਗਿਆ ਜਾਂ ਹੋਰ ਉਦੋਂ ਫਿਰ ਇੰਡੀਵਿਜੂਅਲ ਦੀ ਉਹ ਕ੍ਰਿਮੀਨਲ ਐਕਟ ਦੇ ਤੌਰ ਤੇ ਆ ਜਾਂਦਾ ਹੈ ਬਟ ਜਿਹੜੀ ਕਿਰਪਾਨ ਹੈ ਮੈਂ ਜਿੱਦਾਂ ਪਹਿਲਾਂ ਤੁਹਾਨੂੰ ਕਿਹਾ ਹੈ ਕਿ ਇਹ ਗੁਰੂ ਸਾਹਿਬ ਵੱਲੋਂ ਦਿੱਤੇ ਗਏ ਸਿਧਾਂਤਾਂ ਤੇ ਆਧਾਰਿਤ ਸਾਡੀ ਪਾਵਰ ਤੇ ਜਸਟਿਸ ਨੂੰ ਸਿੰਬੋਲਾਈਜ਼ ਕਰਦੀ ਹੈ ਹਰਦੀਪ ਸਿੰਘ ਜੀ ਨਿਊ ਸਾਊਥ ਵੇਲਸ ਦੀ ਘਟਨਾ ਨੂੰ ਤੁਸੀਂ ਕ੍ਰਿਮੀਨਲ ਐਂਗਲ ਦੇ ਨਾਲ ਦੇਖਣਾ ਚਾਹ ਰਹੇ ਹੋ ਜਾਂ ਨਹੀਂ
ਦੇਖੋ ਜਿਹੜੀ ਹੈਗੀ ਹੈ ਕਿ ਕਿਤੇ ਨਾ ਕਿਤੇ ਐਸਾ ਨਹੀਂ ਹੋਣਾ ਚਾਹੀਦਾ ਸਕੂਲ ਦੇ ਵਿੱਚ, ਜੇਕਰ ਉਹਨਾਂ ਦੇ ਕੁਲੀਗਸ ਹੈਗੇ ਨੇ ਬੱਚੇ ਦੇ ਜਿਹੜੇ ਹੋਰ ਕਲਾਸਮੇਟਸ ਨੇ ਉਹਨਾਂ ਦੇ ਵਿੱਚ, ਦੇਖੋ ਇਹਦੇ ਵਿੱਚ ਕੋਈ ਦੋ ਰਾਇਆ ਨਹੀਂ ਕਿ ਜੇਕਰ ਜਿਸ ਤਰ੍ਹਾਂ ਉਸਤਾਦ ਅਮਰਿੰਦਰ ਸਿੰਘ ਕਹਿ ਰਹੇ ਨੇ ਇੰਸਟੀਗੇਟ ਕੀਤਾ ਹੋਏਗਾ, ਕੋਈ ਬੁਲਿੰਗ ਹੋਈ ਹੋਏਗੀ ਤੇ ਤਦ ਕੋਈ ਐਸਾ ਹੋ ਸਕਦਾ ਇੰਸਟੀਗੇਸ਼ਨ ਦੇ ਦੌਰਾਨ ਐਸਾ ਕੁਛ ਹੋਇਆ ਹੋਵੇ। ਲੇਕਿਨ ਫਿਰ ਉਹੀ ਹੈ ਕਿ ਜਰਨ ਦੀ ਜਿਹੜੀ ਤਾਕਤ ਉਹ ਵੀ ਸਿੱਖ ਦੇ ਇੱਕ ਗੁਣਾਂ ਦਾ ਹਿੱਸਾ ਹੈ। ਠੀਕ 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 ਬਾਠ ਸਾਹਿਬ, ਸਰ ਇੱਕ ਕਾਨੂੰਨ ਦੀ ਕਚਹਿਰੀ ਦੇ ਵਿੱਚ ਜਦੋਂ ਅਸੀਂ ਇਹ ਸਾਰੇ ਮੁੱਦੇ ਰੱਖਦੇ ਹਾਂ ਉੱਥੇ ਸਬੂਤ ਮੰਗੇ ਜਾਂਦੇ ਆ, ਅਪੀਲਾਂ ਦਲੀਲਾਂ ਸਭ ਕੁਛ ਹੁੰਦਾ। ਬਾਠ ਸਾਹਿਬ, ਉੱਥੇ ਸਿੱਖ ਸੈਂਟੀਮੈਂਟਸ ਹੈ, ਰਿਲੀਜੀਅਸ ਸੈਂਟੀਮੈਂਟਸ ਹੈ, ਸਰ ਉਹਨਾਂ ਦੀ ਕਦਰ ਹੁੰਦੀ ਹੈ ਕੋਰਟ ਵਿੱਚ? ਕੇਪੀ ਸਿੰਘ ਜੀ, ਇਹ ਬਹੁਤ ਹੀ ਸੰਵੇਦਨਸ਼ੀਲ ਜਿਹੜਾ ਇਸ਼ੂ ਹੈ, ਮੈਂ ਐਪਰੀਸ਼ੀਏਟ ਕਰਦਾ ਜੋ ਮੇਰੇ ਤੋਂ ਪਹਿਲਾਂ ਹਰਦੀਪ ਸਿੰਘ ਜੀ ਨੇ ਔਰ ਅਮਰਿੰਦਰ ਸਿੰਘ ਜੀ ਨੇ ਇਹਦੇ ਬਾਰੇ ਗੱਲ ਕੀਤੀ ਹੈ। ਦੇਖੋ, ਜਿੱਥੇ ਸਾਡੇ ਜਿਹੜਾ ਵਾ ਇਹਦਾ ਜਿਹੜਾ ਕਾਨੂੰਨੀ ਤੌਰ ਦੇ ਉੱਤੇ ਕੋਈ ਅਸਤਿਤਵ ਨਹੀਂ ਹੈ, ਇਹ ਜਿਹੜੇ ਇਸ਼ੂ ਹੈ ਸਭ ਤੋਂ ਪਹਿਲਾਂ ਅਮਰੀਕਾ ਦੇ ਵਿੱਚ ਉੱਠਿਆ ਕਿ ਹਥਿਆਰ ਜਿਹੜਾ ਵਾ ਉਹ ਕੀ ਕਾਨੂੰਨੀ ਰਾਈਟ ਹੋਣਾ ਚਾਹੀਦਾ। ਉੱਥੇ ਜਿਹੜੀ ਯੂਨਾਈਟਿਡ ਸਟੇਟ ਦੀ ਜਿਹੜੀ ਅਮਰੀਕਾ ਦੀ ਜਿਹੜੀ ਸੈਕੰਡ ਅਮੈਂਡਮੈਂਟ ਹੈ, ਸਭ ਤੋਂ ਬੜੀ ਇੰਪੋਰਟੈਂਟ ਅਮੈਂਡਮੈਂਟ ਹੈ, ਜਿਹੜੀ ਇਮੀਡੀਏਟ ਆਫਟਰ ਜਿਹੜਾ ਉਹਨਾਂ ਦਾ ਸੰਵਿਧਾਨ ਬਣ ਗਿਆ ਉਹਦੇ ਵਿੱਚੋਂ ਸੈਕੰਡ ਅਮੈਂਡਮੈਂਟ ਤੇ ਆਇਆ, ਜਿਹੜੀ 1791 15 ਦਸੰਬਰ 1791 ਦੇ ਵਿੱਚ ਅਮਰੀਕਾ ਦੇ ਸੰਵਿਧਾਨ ਦੇ ਵਿੱਚ ਇੰਟਰੋਡਿਊਸ ਕੀਤਾ, ਜਿਹਦੇ ਵਿੱਚ ਸੀ ਕਿ ਹਰ ਇੱਕ ਜਿਹੜਾ ਸਿਟੀਜਨ ਹੈ ਉਹਨੂੰ ਰਾਈਟ ਹੈ ਕਿ ਉਹ ਆਪਣੀ ਡਿਫੈਂਸ ਦੇ ਲਈ ਹਥਿਆਰ ਰੱਖ ਸਕਦਾ, ਚਾਹੇ ਉਹ ਪਿਸਟਲ ਹੈ, ਚਾਹੇ ਬੰਦੂਕ ਹੈ, ਚਾਹੇ ਕੋਈ ਵੀ ਹੈ। ਹੁਣ ਤਾਂ ਸਫਿਸਟੀਕੇਟਡ ਹਥਿਆਰ ਆ ਗਏ ਨੇ, ਉਹ ਵੀ ਜਿਹੜਾ ਅਲਾਊਡ ਉੱਥੇ ਹੈ, ਪਰ ਇਹ ਕਾਨੂੰਨੀ ਤੌਰ ਦੇ ਉੱਤੇ ਉਹਨਾਂ ਦਾ ਰਾਈਟ ਹੈ। ਪਰ ਉਹਦੇ ਵਿੱਚ ਇਹ ਨਹੀਂ ਹੈ ਕਿ ਕੀ ਜਿਹੜਾ ਵਾ ਉਹ ਹਥਿਆਰ ਆਪਣਾ ਕਿਸੇ ਸਕੂਲ ਦੇ ਵਿੱਚ, ਕਿਸੇ ਪਬਲਿਕ ਪਲੇਸ ਦੇ ਵਿੱਚ, ਹਵਾਈ ਜਹਾਜ਼ ਦੇ ਵਿੱਚ ਕਿ ਇਸ ਤਰ੍ਹਾਂ ਨਾਲ ਲਿਜਾ ਸਕਦਾ ਕਿ ਨਹੀਂ ਜਾ, ਉਹ ਨਹੀਂ ਹੈ। ਦੂਸਰੀ ਜਿਹੜੀ ਗੱਲ ਕੀਤੀ ਹੈ ਸਿੰਘ ਜੀ ਨੇ, ਮੈਂ ਉਸ ਨੂੰ ਥੋੜਾ ਜਿਹਾ ਅੱਗੇ ਲਿਜਾਣਾ ਚਾਹੁੰਦਾ ਵਿਦ ਆਲ ਡਿਊ ਰਿਸਪੈਕਟ, ਜਿਹੜਾ ਦੁਨੀਆ ਜਿੰਨੇ ਕਾਨੂੰਨ ਹੈ ਨਾ, ਜਿੰਨੇ ਦੁਨੀਆ ਦੇ ਕਾਨੂੰਨ ਹੈ ਉਹਦੇ ਵਿੱਚ ਇੱਕ ਜੁਵਨਾਈਲ ਦਾ ਕਨਸੈਪਟ ਹੈ ਕਿ ਜਿਹੜਾ ਨਾਬਾਲਗ, ਇੰਡੀਆ ਦੇ ਵਿੱਚ ਵੀ ਜਿਹੜਾ ਜੁਵਨਾਈਲ ਐਕਟ ਹੈ ਟਾਈਮ ਟੂ ਟਾਈਮ ਬਣਿਆ, ਉਹਦੇ ਵਿੱਚ ਬੇਸਿਕ ਚੀਜ਼ ਇਹ ਹੈ ਕਿ ਜੇ ਜੁਵਨਾਈਲ ਜਿਹੜਾ ਕੋਈ ਕ੍ਰਿਮੀਨਲ ਐਕਟ ਕਰਦਾ ਹੈ ਤਾਂ ਉਹਨੂੰ ਲੀਨੀਅੰਸੀ ਦੇ ਨਾਲ ਦੇਖਣਾ ਚਾਹੀਦਾ ਹੈ, ਕਿਉਂਕਿ ਉਹਦੀ ਸਮਝ ਕੰਪਲੀਟ ਨਹੀਂ ਹੈ, ਉਹ ਆਪਣੇ ਸਮਝਦਾ ਨਹੀਂ ਹੈ ਤਰ੍ਹਾਂ ਦੇ ਨਾਲ ਕਿ ਕੀ ਚੰਗਾ ਹੈ ਤੇ ਕੀ ਬੁਰਾ ਹੈ। ਇਸ ਕਰਕੇ ਹੁਣ ਜਦੋਂ ਇਹ ਅਫੈਂਸ ਪਿੱਛੇ ਜਿਹੜੇ 376 ਦੇ 376 ਵਿੱਚ 302 ਮਰਡਰ ਦੇ ਜਿਹੜੇ ਆਉਣ ਲੱਗੇ ਤਾਂ ਇੱਕ ਅਮੈਂਡਮੈਂਟ ਕੀਤੀ ਗਈ ਕਿ ਨਹੀਂ ਅੱਗੇ 18 ਸਾਲ ਸੀ ਹੁਣ ਇਹ ਕਿ ਨਹੀਂ 16 ਸਾਲ ਵਾਲਾ ਵੀ ਜੇ ਲੱਗੇਗਾ, ਇਹ ਗੱਲ ਸਾਰੀ ਸਮਝਦੇ ਨੇ ਸਮਝਦੇ ਹੋ ਕੀਤਾ ਤਾਂ ਉਹਨੂੰ ਵੀ ਅਡਲਟ ਜਿਹੜਾ ਵਾ ਉਹ ਯੂਜ਼ ਕੀਤਾ ਜਾਏ। ਇੱਥੇ ਜਿਹੜਾ ਬੱਚਾ ਵਾ ਉਹ 14 ਸਾਲ ਦਾ ਇਨਵੋਲਵ ਹੈ, ਹੁਣ 14 ਸਾਲ ਦੀ ਇੰਨੀ ਮੈਚਿਓਰਿਟੀ ਆਉਂਦੀ ਇੰਨੀ ਨਹੀਂ ਹੈ, ਉਹ ਅਮਰ ਜਿਹੜਾ ਸ਼ੱਕ ਹੈ ਉਹ ਸਾਰੀ ਜਿਹੜੀ ਰਹਿਤ ਮਰਿਆ ਤਾਂ ਉਹਨੂੰ ਸਮਝਦਾ ਕਿ ਨਹੀਂ ਸਮਝਦਾ। ਇਹ ਜਿਹੜਾ ਜੇ ਕਿਸੇ ਦਾ ਇਹਦਾ ਜੋ ਹੈ ਉਹ ਫੈਸਲਾ ਕਿਸੇ ਤਰ੍ਹਾਂ ਦਾ ਨਾਲ ਮੈਂ ਸਮਝਦਾ ਕਿ ਉਹ ਅੰਤਮ ਉਹਦੇ ਉੱਤੇ ਨਹੀਂ ਹੈ, ਨਾ ਹੀ ਸ਼੍ਰੋਮਣੀ ਕਮੇਟੀ ਵੱਲੋਂ ਤੇ ਨਾ ਹੀ ਜਿਹੜੇ ਆ ਜਥੇਦਾਰ ਵੱਲੋਂ ਕਿਸੇ ਤਰ੍ਹਾਂ ਦਾ। ਹੁਣ ਇਹ ਜ਼ਰੂਰ ਇਸ਼ੂ ਜਿਹੜਾ ਹੈ ਮੈਂ ਇਹਨਾਂ ਨੂੰ ਸਮਝਦਾ ਕਿ ਫੇਥ ਦੇ ਤੌਰ ਤੇ ਅਸੀਂ ਕਹਿ ਸਕਦੇ ਹਾਂ ਕਿ ਜਿੱਥੇ ਰਹਿਤ ਮਰਿਆਦਾ ਰਹੀ ਹੈ, ਪਰਿਵਾਰ ਨੇ ਗੁੜਤੀ ਦਿੱਤੀ, ਉਹ ਸਾਰਾ ਕੁਝ ਹੈ ਠੀਕ ਹੈ, ਪਰ ਫਿਰ ਵੀ ਹੁਣ ਉਹਦੇ ਚ ਇਹ ਤਾਂ ਤੁਹਾਨੂੰ ਕਰਨਾ ਪਏਗਾ ਨਾ, ਜਿਵੇਂ ਕੇਪੀ ਸਿੰਘ ਜੀ ਤੁਸੀਂ ਕਿਹਾ ਕਿ ਇੱਕ 8 ਸਾਲ ਦਾ ਬੱਚਾ ਵੀ ਆ ਤੇ ਇੱਕ 16 ਸਾਲ ਦਾ ਵੀ ਆ, ਦੋਨਾਂ ਦੇ ਵਿੱਚ ਇੱਕ ਮਨੋਵ ਗਿਆਨ ਹੈ, ਉਹਨਾਂ ਦੀ ਸੋਚ ਦੇ ਵਿੱਚ, ਉਹਨਾਂ ਦੀ ਮਜ਼ਬੂਤੀ ਦੇ ਵਿੱਚ ਤਾਂ ਫਰਕ ਹੈ, ਹੋਏਗਾ ਹੋਏਗਾ ਕਿ ਹੁਣ ਇਹਨੂੰ ਅਲਾਓ ਕਰਨਾ ਹੈ ਕਿ ਨਹੀਂ ਕਰਨਾ, ਇਹ ਬਾਰੇ ਸੋਚਣਾ ਪਏਗਾ। ਦੂਸਰੀ, ਅਮਰਿੰਦਰ ਸਿੰਘ ਜੀ ਨੇ ਥੋੜਾ ਇਮੋਸ਼ਨਲ ਹੋ ਕੇ ਕਹਿ ਦਿੱਤਾ ਕਿ ਸਾਰੇ ਆਸਟ੍ਰੇਲੀਆ ਦੇ ਵਿੱਚ ਕਿਰਪਾਨਾਂ ਲਵਾ ਦਿੱਤੀਆਂ, ਇਹ ਕਿਸੇ ਦੇ ਲਵਾਈਆਂ ਸਿਰਫ ਸਕੂਲ ਦੇ ਵਿੱਚ, ਇੱਕ ਪ੍ਰੋਵਿੰਸ ਦੇ ਵਿੱਚ ਉਹਨਾਂ ਨੇ ਅੰਤਰਮ ਤੌਰ ਤੇ ਇੰਟਰਨ ਤੌਰ ਤੇ ਬਿਲਕੁਲ ਠੀਕ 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 ਉਹਦਾ ਅਮਰੀਕਾ ਦੇ ਵਿੱਚ ਹੁਣ ਦੇਖੋ ਹਥਿਆਰ ਦਾ ਰਾਈਟ ਹੈ ਤੇ ਬੱਚੇ ਸਕੂਲ ਜਾ ਕੇ ਵੀ ਮਾਰ ਰਹੇ ਆ, ਦੂਸਰੇ ਵੀ ਮਾਰ ਰਹੇ, ਸਾਰਾ ਕੁਝ ਮਾਰ ਰਹੇ, ਤੇ ਇਹਦਾ ਇਹ ਮਤਲਬ ਨਹੀਂ ਹੋਇਆ ਕਿ ਅਮਰੀਕਾ ਦੇ ਵਿੱਚ ਉਹਨਾਂ ਨੇ ਪਾਬੰਦੀ ਲਾ ਦਿੱਤੀ ਹੈ ਕਿ ਕੋਈ ਹੁਣ ਇਸ ਤੋਂ ਬਾਅਦ ਖਰੀਦ ਨਹੀਂ ਸਕਦਾ। ਸਰਕਾਰ ਨੇ ਬਹੁਤ ਵਾਰ ਜ਼ੋਰ ਲਾਇਆ, ਠੀਕ ਹੈ ਸਰ, ਠੀਕ ਹੈ, ਜਿਹੜੀ ਬਰਦਾਸ਼ਤ ਠੀਕ ਹੈ, ਇਸ ਨੂੰ ਉੱਥੇ ਵੀ ਜਾਂ ਆਸਟ੍ਰੇਲੀਆ ਦੇ ਵਿੱਚ ਜਾਂ ਬਾਕੀ ਦੇਸ਼ਾਂ 'ਚ ਵੀ ਕਿਵੇਂ ਮੈਚਿਓਰਿਟੀ ਦੇ ਨਾਲ ਕਿਵੇਂ ਲੀਗਲ ਪੁਆਇੰਟ ਦੇਖ ਕੇ ਇਸ ਨੂੰ ਸਾਰਿਆਂ ਨਾਲ ਕੰਸਲਟ ਕਰਕੇ। ਠੀਕ ਹੈ ਸਰ, ਠੀਕ ਹੈ, ਮੈਂ ਇੱਕ ਛੋਟਾ ਬ੍ਰੇਕ ਲੈ ਲਵਾਂ, ਬਾਠ ਸਾਹਿਬ ਬ੍ਰੇਕ ਲੈ ਲਵਾਂ, ਬ੍ਰੇਕ ਤੋਂ ਵਾਪਸ ਆਊਂਗਾ। ਬੜੇ ਸਾਰੇ ਸਵਾਲ ਹੈਗੇ ਆ, ਸਵਾਲ ਹੈ ਜਿਹੜੇ ਉਹ ਇਸ ਪੂਰੇ ਮੁੱਦੇ ਨੂੰ ਕਿਤੇ ਪੋਲੀਟੀਕਲ ਰੰਗਤ ਦੇਣ ਵਾਲੇ ਤਾਂ ਨਹੀਂ ਹੈਗੇ, ਸਿੱਖ ਸੈਂਟੀਮੈਂਟਸ ਨੂੰ ਭੜਕਾਉਣ ਵਾਲੇ ਤਾਂ ਨਹੀਂ ਹੈਗੇ,
असी कोशिश कर रहे हैं संजीदगी नाल चर्चा होवे तुहाडे अगे असल मुद्दा रख्या जावे पाबंदी किस तरीके लगाई गई है आरजी तौर पर उनका रिव्यू होगा कंसल्ट किया जाऊगा सारे ने कंसल्ट किया जाऊगा जिहड़ियां उत्थे दे सिख भाईचारे हैगे उन्हां नाल गलबात की जाऊगी उस सब के विचारे सवाल किहड़े बाकी बचते हैं उन्हां सारे सवालों पर असी चर्चा कर रहे हैं वापस आ रहे हैं। एक बार फिर थोड़ा स्वागत करते हैं तो वड़ा सवाल एको पूछ रहे हो सी आस्ट्रेलिया कृपान से पाबंदी के फैसले पंथक धिर के चुनौती की है कि न्यू साउथ वेल्स का यह मुद्दा हैगा बार बार असं दस रहे हैं तो उनका रिव्यू होगा फिलहाल जी पाबंदी लगाई गई सरकारी स्कूल हरदीप सिंह जी सर असी जिन्ना क सानू समझ है जिन्ना क असी समझे हैं कृपान कहा जाता कृपा आन तो हूँ ये सारे सवाल जोड़े उठते पे इतने हरदीप सिंह जी उस विचाले मैं लगता मन में कई किंतु परंतु है हरदीप सिंह तो वक्त ज़्यादा चाहिए मैं वक्त ज़्यादा दे नहीं पा रहा माफ़ करना पर तुसीं बोलो सर हरदीप सिंह नहीं कोई किंतु परंतु कुछ नहीं कुछ एक जिहड़ी रवायतां हुंदियां ने कुछ एक साडे पिछोकड़ दे नाल जुड़ियां जिहड़ियां चीज़ां ने उहनां नूं तुसीं इन्नियां सौखियां किसी तरह भी कोई तब्दील नहीं कर सकदे। हाँ जिस तरीके नाल ग्लोबल सीन की गल हुई है ग्लोबल सैनैरियो दे विच जिस तरीके होर हथियारां की गल ये भी अपने आप च एक डिबेट का बात है कि प्रेजेंट टाइम च कृपाण की एक वैपन है या सिंबल है ये अपने आप च इक वक्त डिबेट है पर मतलब इदां दे सवाल बहुत सारे हो सकते ने मौजूदा दौर दे विच जे इस घटना दे संबंधी मैं कहां ओ हरदीप सिंह जी हरदीप थोड़ा ऐड ऑन कर लो प्लीज सर सर जिहड़े मेरे को मीडिया रिपोर्ट्स है उत्थों दियां एक जगह लिखिया रिलीजियस नाइफ्स यानी कि धार्मिक चाकू इहनूं कहा गया एक जगह सर इहनां लिखिया वैपनस आर नॉट परमिटेड एट NSW पब्लिक स्कूल्स सर वैपन भी संबोधन किया गया चाकू भी किया गया बाकी तुसीं आप समझ लो हरदीप सिंह जी बोलो मैं ओही कह रहा हां कृपान तलवार कह सकते हैं नहीं कृपान नूं तलवार नहीं कह सकते सर इत्थे इत्थे बहुते लोकां नूं नहीं पता सर कृपान ते तलवार की फर्क हैगा माफ करना हरदीप सिंह जी जेड़ी हैगी है कि कृपा आन दी गल हैगी है जेड़ी ये कृपा करदी है मैं उसे ने जस्टिस ते जस्टिस दी जेड़ी गल कीती है ते एक जेड़ी हैगी है मतलब जेड़े हैगा कि बिल्कुल खत्म होए लोग नहीं एक अणख ते गैरत नाल जीउण वाले जेड़े इस नूं पावर नूं सिंबलाइज करदे आ ये ओ चीज है गुरु दी बख्शिश है जिहनूं कहीए ठीक ठीक लेकिन इस दे लई जिहड़ा हैगा मैं कहांगा कि आस्ट्रेलियन गवर्नमेंट दा फैसला है ओह असल च ही बहुत काली वाला है इस उत्ते सोच करनी चाहिए डिबेट करनी चाहिए है ते सारे कोई भी पक्ष ने उन्होंने विचार के कुछ एक जिहड़ा हैगा सिस्टम बना के उहदे विच जरूर इस दी ठीक है। अमरिंदर सिंह जी सर साडे अणख दा मामला हैगा साडे धर्म दा मामला हैगा सारे सवाल असीं कर लए अमरिंदर सिंह जी कि हुण जिहड़ियां सिख जथेबंदियां धार्मिक जथेबंदियां जां उत्थों दियां जां इत्थों दियां सारे जिथे जिथे भी सिख भाईचारा वसदा हैगा कि साढ़े हाई कमिशन के जरिए जे होर जोड़े चैनल्स है कि डिप्लोमैटिक चैनल है उन्होंने जरिए सर सानू कोई योजना गाइडलाइनस देनिया चाहिए जितिया हुई अमरिंदर सिंह जी देखो के पी जी मैं तो माध्यम राही आस्ट्रेलिया की सरकार जी उन्होंने न्यू साउथ वेल्स की जी गवर्नमेंट है उन्होंने अपील करना चाहवागा कि जो प्रैक्टिसिंग सिक्स है जो लोग इस चीज़ की महत्ता जानते हैं जो इस चीज़ को धारण करते हैं उन्होंने व्यू पॉइंट वो लैन जो नॉन प्रैक्टिसिंग सिक्स है उन्होंने गल सुन के सारे फैसले ना लैन जो लोग खुद ही धारण नहीं करते कृपान उन्होंने गल सुन के सारे डिसीजन ना लैन जो भी उन्होंने फैसला करना जो प्रैक्टिस कर रहे हैं इस रिलीजन उन्होंने व्यू पॉइंट लैके तो फैसला करन तो मैं उम्मीद है कि आने वाले दिनों के जोड़ा है इस सारा कुछ ठीक हो जाएगा ये सर सारे मुल्क में असी दस्या होया कि असी कौन है साड़ी पहचान की है साढ़े ना पांच ककार केड़े है असी दस्या होया सारे एड्रेस कर सके हैं असी अमरिंदर सिंह जी ਉਹ ਸਾਡੀ ਬਿਲਕੁਲ ਮੈਂ ਮੰਨਦਾ ਤੁਹਾਡੇ ਇਸ ਚੈਨਲ ਤੇ ਮੈਂ ਮੰਨਦਾ ਕਿ ਸਾਡੀ ਕਮਜ਼ੋਰੀ ਰਹੀ ਹੈ ਲੇਕਿਨ ਸਾਨੂੰ ਉਪਰਾਲੇ ਕਰਨੇ ਚਾਹੀਦੇ ਕਿ ਅਸੀਂ ਆਪਣੀ ਜਿਹੜਾ ਵਿਊ ਪੁਆਇੰਟ ਹੈ ਉਹਨੂੰ ਪ੍ਰੋਪੋਗੇਟ ਕਰੀਏ ਪ੍ਰੋਪਰਲੀ ਪ੍ਰਸਮਜੀਤ ਸਿੰਘ
सर हुण विदेश मंत्री जी की कर लेंगे इहदे च हाई कमिशन का की रोल होगा SDPs का की रोल होगा जोड़े होर लोग इस पूरे मुद्दे से सियासत लभते फिरते सर उन्होंने की रोल होगा परसमजीत सिंह तुसी मेरी गल तो आप ही कहती है भी इतने सियासत हो रही है उन्होंने तो नीजरक रिएक्शन किया जिहड़ा आस्ट्रेलियन गवर्नमेंट दे जिहड़ा स्टेट की गवर्नमेंट है मिनिस्टर ने उन्होंने थोड़ा समझदारी तो सहज तो काम लेना चाहिए सीगा धर्म के अंदर कोई तर्क नहीं हुंदा धर्म के अंदर विश्वास हुंदा है तो खास करके जिहड़े एशियन धर्म है उन्होंने तो काफ़ी उस किस्म की कट्टरता भी हैगी काफ़ी धर्मां च हैगी सैक्टां दे विच भी हैगी है पर दूजे पासे सानू भी सोचना चाहिए जदों दे किसान मूवमेंट इत्थे लगी जिन्नी दुनिया दे विच इस वेले सिक्खी दे डंके वज रहे जो वाह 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 होई आ बल्ले बल्ले होई आ सानू सामना चाहिए सानू एड्रेस करना चाहिए ना असीं इक्को गल दे उत्ते अपने आप नू बाकी कम्यूनिटी दे अपने आप नू वर्सेस ना कर लईए इहदे च जिस तरह हुण SDPC ने दित्ता आ जां साडी जगीर कौर ने जां होरनां ने भी रिएक्शन दित्ता नहीं जी एकदम इह भी इक पॉलिटिक्स आ इह धार्मिक पॉलिटिक्स वल नू ना ले जाईए सर जे सर जे नहीं नहीं गल करदे फिर तुसीं कहिंदे सुत्ते पए SDPC वाले फिर तुसीं इह कहिंदे करन पर उस एड्रेस नू जो उत्थे दा समाज आ जो उहनां दीआं जरूरतां उहनू मुताबिक इह कहण के असीं कमेटी भेज रहे आ असीं उत्थे उहनां नाल गल करांगे असीं परसू करांगे और उदो बाद असीं अपना देखांगे तुहानू कि असीं उत्थे की कर सकदे आ एकदम इत्थे कि नहीं जी तुसीं इक पासे पोजीशन लै लो उह अपने पासे पोजीशन लै ले इही साडी विदेश मंत्रालय लऊगा इह सारी राजनीति हो जांदी है असलमानियां नू असीं जिहड़ी असल मुद्दियां उहनू एड्रेस नहीं करदे ठीक है बाट साहब इक लाइन दे विच जवाब दिओ हरदीप सिंह जी मारिया तुहाडे कोल लास्ट पॉइंट तुहाडे लऊंगा बाट साहब हुण कानूनी तौर ते इस नुक्ते नू अगे वधाया जाऊगा जां सिर्फ इस पूरे मुद्दे ते सियासत वी होऊगी देखो हर एक दा अपना अपना जिहड़ा इंटरस्ट हुंदा वा उहदे मुताबिक ही चलदी है पर मैं इस नू ब्रॉडर कहांगा अमरिंदर सिंह जी ने कहा कि नहीं सिर्फ उहनां लोकां नू ही सुनो जिहड़े जिहड़े आ पूरे ਜਿਹੜੇ ਰਹਿਤ ਮਰਿਆਦਾ ਰੱਖਦੇ ਆ ਜਾਂ ਕਿਰਪਾਨ ਪਾਉਂਦੇ ਕਕਾਰ ਜਿਹੜੇ ਸਮਝਦੇ ਆ ਵੇਖੋ ਕਿੰਨੇ ਪਰਸੈਂਟ ਆ ਆਪਾਂ ਥੋੜਾ ਰੀਅਲਿਸਟਿਕ ਹੋਈਏ ਕਿ ਕਿੰਨੇ ਪਰਸੈਂਟ ਨੇ ਉਹ ਲੋਕ ਬਾਕੀ ਸਾਡੀ ਵੱਡੀ ਬਰਾਦਰੀ ਹੈ ਵੱਡੀ ਬਰਾਦਰੀ ਦਾ ਜਿਹੜਾ ਸਾਡਾ ਸਿੰਬਲ ਹੈ ਦਸਤਾਰ ਵੀ ਸਜਾਉਂਦੇ ਨੇ ਬਾਕੀ ਸਾਰਾ ਕੁਝ ਕਰਦੇ ਨਹੀਂ ਉਹਨਾਂ ਦਾ ਕਹਿਣ ਦਾ ਮਤਲਬ ਇਹ ਸੀ ਸਰ ਉੱਥੇ ਉੱਥੇ ਜਿਹੜੇ ਲੋਕ ਬੈਠੇ ਹੋਏ ਆ ਉਹਨਾਂ ਦੀ ਗੱਲ ਸੁਣੀ ਜਾਂਦੀ ਉਹਨਾਂ ਦਾ ਕਹਿਣ ਦਾ ਮਤਲਬ ਇਹ ਹੈ ਜਾਵੇ ਸਾਰੀ ਸਿੱਖ ਕਮਿਊਨਿਟੀ ਦੀ ਸੁਣੀ ਜਾਵੇ ਕੋਈ ਵੀ ਜਿਹੜਾ ਸਿੱਖ ਕਮਿਊਨਿਟੀ ਦੇ ਜਿਹੜੀ ਰਹਿਤ ਮਰਿਆਦਾ ਵਾ ਉਹਦੇ ਤੋਂ ਜਿਹੜਾ ਬਾਹਰ ਨਹੀਂ ਹੈ ਦੂਸਰਾ ਜਿਹੜੀ ਹਰਦੀਪ ਸਿੰਘ ਜੀ ਨੇ ਗੱਲ ਕਹੀ ਆ ਅੱਜ 21st ਸੈਂਚਰੀ ਆ ਲੱਖਾਂ ਸਾਡੇ ਬੱਚੇ ਜਿਹੜੇ ਆ ਕੈਨੇਡਾ ਅਮਰੀਕਾ ਔਰ ਦੂਸਰੀ ਜਗ੍ਹਾ ਤੇ ਜਾ ਰਹੇ ਆ ਅੱਜ ਲੜਾਈ ਜਿਹੜੀ ਆ ਕਿਰਪਾਨ ਨਾਲ ਤੁਸੀਂ ਜਿਹੜੀ ਕੋਈ ਜਿੱਤ ਨਹੀਂ ਸਕਦੇ ਆ ਪੈਲਸਟਾਈਨ ਤੇ ਇਜ਼ਰਾਈਲ ਦੇ ਵਿੱਚ ਜਿਹੜੋ ਨਾ ਕੋਈ ਗੰਡਾਸੀ ਚੱਲੀ ਆ ਨਾ ਕਿਰਪਾਨ ਚੱਲੀ ਆ ਉਹ ਲੜਾਈਆਂ ਜਿਹੜੀਆਂ ਰਾਕਟਾਂ ਦੇ ਨਾਲ ਜਿਹੜੀਆਂ ਲੜੀਆਂ ਜਾ ਰਹੀਆਂ ਠੀਕ ਹੈ ਦੇ ਵਿੱਚ ਇੱਕ ਪਾਈਪਲਾਈਨ ਜਿਹੜੀ ਆ ਉਹ ਬਿਨਾਂ ਕਿਸੇ ਇੱਕ ਗੋਲੀ ਚਲਾਇਆ ਵੀ ਉਹਨਾਂ ਨੇ ਕੰਪਿਊਟਰ ਦੇ ਉੱਤੇ ਸੌਫਟਵੇਅਰ ਨੂੰ ਕਰਕੇ ਜਿਹੜਾ ਚਲੋ ਉਹ ਬਹੁਤ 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 ਵੱਡਾ ਇਸ਼ੂ ਹੈ ਠੀਕ ਕਿਰਪਾਨ ਸਾਡਾ ਰਵੈਤੀ ਸਿੰਬਲ ਹੈ ਕਿਰਪਾਨ ਜਿਹੜੀ ਸਾਡਾ ਰਵੈਤੀ ਸਿੰਬਲ ਹੈ ਇਸ ਏਰੀਏ ਦਾ ਪੰਜਾਬ ਦਾ ਸਿੱਖ ਟ੍ਰੈਡੀਸ਼ਨ ਦਾ ਜੇ ਸਾਡੇ ਲੋਕ ਬਾਹਰ ਜਾਂਦੇ ਨੇ ਤੇ ਕਿਰਪਾਨ ਨਾਲ ਲੈ ਕੇ ਜਾਂਦੇ ਨੇ ਇੱਥੇ ਵੀ ਸਾਡੇ ਮਹਿਮਾਨ ਆਉਣ ਬਾਹਰਲੇ ਦੇਸ਼ਾਂ ਤੋਂ ਤੇ ਅਸੀਂ ਵੀ ਉਹਨਾਂ ਨੂੰ ਕਿਰਪਾਨ ਠੀਕ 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 ਹੈ ਪਰ ਇਹਨੂੰ ਸਾਰੇ ਨੂੰ ਜਿਹੜੀਆਂ ਸਿੱਖ ਸੰਸਥਾਵਾਂ ਸਾਰੇ ਲੋਕ ਮਿਲ ਕੇ ਅਸੀਂ ਜਿਹੜਾ ਇੱਕ ਆਮ ਸਹਿਮਤੀ ਬਣਾ ਕੇ ਕਰੀਏ सिख कल्चर सिख जिहड़ा हैगा ओ सिद्धांत दे नाल संबंधित गल हैगी है रही गल के इस नूं जे किसे है कि किसते अगर बहुत सारे सिख नहीं भी कृपान पहन देते इहदा मतलब यह नहीं कि अगर बहुत नहीं पहन देते बाकियों नूं भी रोकिया जा सकता है मैं गल करदा कि जिदा हैलमेट दे रिलेटेड गल हुंदी सी उस वक्त मैं कहिंदा सी कि बहुत सारे सिख बीबियां ने जिहड़ियां वो हैलमेट पाउंदियां हो सकदियां ने बट अगर एक भी सिख लेडी वो चाहुंदी है कि मैं अपने सिद्धांत या अपने कल्चर की वजह करके मैं नहीं पाउणा चाहुंदी तां इस करके उसनूं मजबूर नहीं कीता जा सकता रही गल कि जिहड़ा इह हैगा कि धर्म दे या कोई ऐसे जिहड़े पक्ष हुंदे ने उहनां च कोई दलील नहीं हुंदी कोई तर्क नहीं हुंदा मैं इहदे नाल सहमत नहीं हां सिखिज़म जिहड़ा हैगा उह उसदे उह विश्वास नूं भी कायम रखदे आ और इह सारे अपने कल्चर नूं भी कायम रखदे होए आ संसार भर विच विचर सकदा है कल नूं कहो कि कोई दलील नहीं है केसां दे संबंध च भी कह सकदे हो कल नूं तुसीं दस्तार दे संबंध च कह सकदे हो कृपान संबंधी भी कह सकदे हो नहीं
तर्क दे नाल भी दलील दे नाल भी ते फिर उस तो बाद इंट्रोस्पेक्शन की जरूरत है कि सानू मौजूदा दौर दे विच जदों ग्लोबल ग्लोबली असी विचर रहे हैं उदों असी किस तरीके नाल अपने संयमई ढंग दे नाल किस तरीके नाल असी एक डिसिप्लिन वे दे नाल विचरना है सो दैट ए पग वाला ए दाढ़ी वाला ए कृपाण वाला सिख जिहड़ा है उसकी संसार पद्धर ते एक दिख ते उहदी जिहड़ी एक उहदे बारे एक इमेज है जिहड़ी उह पॉजिटिव बन सके उस दे लई सानू इंट्रोस्पेक्शन करदिआं होइआं अपने आप नूं भी कानूनी नुक्ते समझने जरूरत है की है उसके धार्मिक रोह रीतां जिहड़ियां सरकार उसके अगे विचारन की जरूरत है की है पर कुल मिला के सारा मामला अंतरचात का विहक है अंतरचात आस्ट्रेलिया की न्यू साउथ वेल्स गवर्नमेंट भी करे तो अंतरचात धार्मिक जथेबंदियों भी करनी चाहिए है सारे अंतरचात करनी चाहिए सियासत नहीं करनी चाहिए बहुत धन्यवाद।